ਸਤਨਾਮ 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 ਜੀ ਵਾਹਿਗੁਰੂ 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 ਸਤਨਾਮ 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 ਜੀ ਵਾਹਿਗੁਰੂ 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 ਸਤਿ ਦਿਓ ਆਓ ਸਮਾਈ ਪਾਈ ਖੰਡਾ ਬ੍ਰਾਹਮਣਾਂ ਦੇ ਮਾਲਕ ਜੁਗੋ ਜੁਗ ਅਟਲ ਸ਼ਬਦ ਗੁਰੂ ਗਿਆਨ ਗੁਰੂ ਸਮਰੱਥ ਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾਈਏ, ਹੱਥ ਜੋੜ ਕੇ ਫਤਿਹ ਦਾ ਸਿਮਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ। ਕਲਯੁਗ ਦੇ ਭਿਆਨ ਸਮੇਂ ਦੇ ਅੰਦਰ ਸਿਫਤ ਸਲਾਹ ਦੀਆਂ ਸਤ ਸੰਗਤ ਦੀਆਂ ਸੁਭਾਗ ਕੜੀਆਂ ਪ੍ਰਾਪਤ ਹੋਈਆਂ ਨੇ। ਦਸ ਤੋਂ ਪਹਿਲਾਂ ਬਾਰਵੇਂ ਤੋਂ ਲੈ ਕੇ ਹੁਣ ਤੱਕ ਆਪ ਜੀਆਂ ਨੇ ਰੱਬੀ ਬਾਣੀ ਦੇ ਕਥਾ ਕੀਰਤਨ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਹਨ। ਹੁਣੇ ਹੁਣੇ ਆਪ ਜੀ ਭਾਈ ਜਸਵਿੰਦਰ ਸਿੰਘ ਜੀ ਕੋਲਾ ਜੀ ਪਾਸੋਂ ਕਥਾ ਕੀਰਤਨ ਅਤੇ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਹਨ। ਜੋ ਬਾਕੀ ਸਮਾਂ ਹੈ ਉਸਨੂੰ ਵੀ ਸਫਲ ਕਰਨ ਵਾਸਤੇ
मन चित बिरतियां एकाग्र करके गुर शब्द नाल जुड़ी। इस समा इस श्वास जीवन किवें सफल होता है। धन गुरु ग्रंथ साहिब महाराज के अंदर कई जगह पाप बेंत बचन आते हैं। साहब सुखनी साहब के अंदर फरमान करते ने, उसत मन मैं कर निरंकार, कर मन मेरे सत व्यवहार। एक संसारक निंदिया है, एक उसत है। जिथे निंदिया माड़ी है, निंदिया मन नू मैला करती है, कमजोर करती है, ईरखा दे वश ये निंदिया करता है। उत्थे किसी की फोकी विड़ियाई फोकी उसत भी इस दे मन नू मैला करती है, कमजोर करती है। ता ही साहिब कहिंदे उसत निंदा दो त्याग है। जिथे निंदिया का त्याग करना है, उत्थे अपने हित वास्ते तू किसी की उसत करना है। ईरखा दे वास्ते निंदिया कर रहे हैं, हित का मतलब का बन्या होया तू किसी की उसत करना है, दोहां का त्याग कर। उसत निंदा दो त्याग है, खोजै पंदर बाना। जे उसत करनी है, उसत मन मैं का निरंकार, उस वाहिगुरू की शिव सलाह कर, तेरा मन निर्मल हो जाएगा। कर मन मेरे सत व्यवहार, ये सत का व्यवहार है, सत का वंज है। ये वंज सारे नहीं करते। एक जगह फरमान होता है, यह व्यापार विरला व्यापार है, नानक ताके सद बलहार है। किन्ही वणजा कांसी तांबा, किन्ही लौंग सुपारी, संत हो वणजा नाम गोबिंद का, ऐसी खेप हमारी। उस्तत मन में का निरंकार, कर मन मेरे सद व्यवहार, निर्मल रसना अमृत पियो। आ वाहिगुरू जी ने जो रचना दिती है ना, निर्मल रचना, ये नाल किवें अमृत पीना है। कूड़ झूठ छड के इस रचना दे नाल बोलो, जस दे जेबा दिन रात, प्रभ अपना जन कीनी दात। उस मालक की महिमा करनी है, बाणी पढ़नी है, नाम जपना है। निर्मल रचना अमृत पियो, सदा सुहेला कर ले जी। नैनो पे ठाकुर का रंग, साध संग बिनसे सब संग। इन्हां नेत्रां दे नाल पराईयां वस्तुआं नहीं तकनियां, पराए रूप नहीं तकने, मन नूं मैला नहीं करना। इहदे नाल की करना, परतर रूप ना वेखै नेत्र, साध की टहल संत संग हेत। इन अखां नाल वेख पराईयां चंगियां, मावां भैणां धीआं जाणा। इन अखां दे नाल इहो विश संसार तुम देखदे, इहो हर का रूप है, रूप नदरी आया। चरण चलो मार्ग गोबिंद, मिटै पाप जपिया हर बिंद। इन्हां पैरां नाल सच दे मार्ग ते चलना है। भाव अंदरों जिहड़ी सुरत है साडी, जिहड़ी नौ द्वारां दे राहीं पटक रही है, उहनूं संतोखना है और उहनूं शब्द दे नाल जोड़ना। चरण चलो मार्ग गोबिंद, मिटै पाप जपिया हर बिंद। कर हर कर्म सरवन हर कथा, हर दरगह नानक उजल मत्था। कर हर कर्म सर्व हर कथा, तू की कर। इन्हां कन्नां नाल सरवणा सरवणा दे नाल उस मालक दी महिमा सरवण कर।
ਬਾਣੀ ਸਰਵਣ ਕਰ, ਸਿਵ ਸਲਾਹ ਸਰਵਣ ਕਰ। ਜਦ ਤਨ ਤੇ ਮਨ ਨੂੰ ਪਿਆਰ, ਜਿੱਥੇ ਤਨ ਗੁਰੂ ਦਾ ਉੱਥੇ ਮਨ ਵੀ ਗੁਰੂ ਦਾ, ਤਨ ਵੀ ਗੁਰੂ ਦਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ, ਫਿਰ ਹੋਏਗਾ ਕਿ ਦਰਗਾਹ ਦੇ ਵਿੱਚ ਤੇਰਾ ਮੁੱਖ ਉਜਲਾ ਹੋਏਗਾ। ਜਿੰਨੀ ਨਾਮ ਤੇ ਆਇਆ ਗਏ ਮੁਸ਼ਕਤ ਕਾਲ, ਨਾਨਕ ਤੇ ਮੁੱਖ ਉਜਲੇ ਕੇਤੀ ਛੁੱਟੀ ਨਾਲ। ਇਉਂ ਜੀਵਨ ਸਫਲ ਹੁੰਦਾ ਹੈ, ਸਵਾਸ ਸਫਲ ਹੁੰਦੇ ਹਨ। ਇਸ ਕਰਕੇ ਗੁਰੂ ਸੰਗਤ ਵਿੱਚ ਆ ਕੇ ਅਸੀਂ ਜੋ ਸਰਵਣ ਕਰਨੇ ਹਾਂ, ਧਿਆਨ ਨਾਲ ਸਰਵਣ ਕਰੀਏ, ਕਿਉਂਕਿ ਜਿੱਥੇ ਇੰਨਾ ਸਮਾਂ ਕੱਢਦੇ ਹੋ ਉੱਥੇ ਗੁਰੂ ਸੰਗਤ ਮਨ ਚਿੱਤ ਇਕਾਗਰ ਕਰਕੇ ਜੁੜੋ। ਜਿੱਥੇ ਤਨ ਹਾਜ਼ਰ ਹੈ ਮਨ ਵੀ ਹਾਜ਼ਰ ਹੋਣਾ ਚਾਹੀਦਾ। ਫਿਰ ਮੰਨਣਾ ਹੈ ਗੁਰੂ ਬਚਨਾਂ 'ਤੇ 100% ਵਿਸ਼ਵਾਸ ਰਹਿਣਾ। ਨਿਧਿਆਸਨ ਪ੍ਰੈਕਟੀਕਲ ਜੀਵਨ, ਗੁਰੂ ਬਚਨਾਂ ਦੀ ਕਮਾਈ ਕਰਨੀ। ਚੌਥਾ ਹੈ ਸਾਕਸ਼ਾਤ, ਸਾਕਸ਼ਾਤ ਕਹਿੰਦੇ ਪ੍ਰਾਪਤੀ ਨੂੰ। ਬਖਸ਼ਿਸ਼ ਉਸਦੇ ਨੂੰ ਹੀ ਹੁੰਦੀ ਹੈ ਜਿਹੜਾ ਸੁਣ ਕੇ ਮੰਨ ਕੇ ਫਿਰ ਕਮਾਈ ਕਰਦਾ। ਮੇਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਅੱਜ ਬੈਠੇ ਹਨ, ਪਾਤਸ਼ਾਹ ਗੁਰੂ ਪਿਆਰੇ ਜੈਸੇ ਬਾਬਾ ਬੁੱਢਾ ਸਾਹਿਬ ਵਰਗੇ, ਭਾਈ ਗੁਰਦਾਸ ਜੀ ਵਰਗੇ, ਹੋਰ ਗੁਰਮੁਖ ਪਿਆਰੇ ਬੈਠੇ ਹਨ। ਸੱਚੇ ਪਾਤਸ਼ਾਹ ਆਪ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਹਨ। ਔਰ ਇਹ ਜੀਵ ਭਵ ਸਾਗਰ ਤੋਂ ਕਿਵੇਂ ਸਹਿਜ ਨਾਲ ਪਾਰ ਹੋਵੇ, ਕਿਉਂਕਿ ਇਹ ਸੰਸਾਰ ਸਮੁੰਦਰ ਭਵ ਸਾਗਰ ਜਿਹਦੇ ਵਿੱਚ ਸਾਰਾ ਸੰਸਾਰ ਗੋਤੇ ਖਾ ਰਿਹਾ, ਯੁੱਗਾਂ ਦੇ ਯੁੱਗ ਲੰਘ ਜਾਂਦੇ ਹੈ, ਔਰ ਜਿਹੜੇ ਦਾ ਹਾਲ ਹੈ, ਬਾਰ ਬਾਰ ਜਨਮ ਹੈ, ਬਾਰ ਬਾਰ ਮਰਨ ਹੈ, ਬਾਰ ਬਾਰ ਆਉਣਾ ਹੈ, ਬਾਰ ਬਾਰ ਜਾਣਾ ਹੈ। ਤਾਂ ਹੀ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਛਬਾਇਆ ਬਾਰ ਬਾਰ ਹੈ। ਔਰ ਇਸ ਭਵ ਸਾਗਰ ਦੇ ਅੰਦਰ ਜੀਵ ਗੋਤੇ ਖਾ ਰਿਹਾ ਹੈ। ਕਿੰਨਾ ਕੁ ਸਮਾਂ ਹੋ ਗਿਆ, ਯੁੱਗਾਂ ਦੀ ਵੀ ਗਿਣਤੀ ਨਹੀਂ, ਜਿਸ ਦੇ ਬਾਰੇ ਬਾਣੀ ਵਿੱਚ ਐਸੇ ਬਚਨ ਆਉਂਦੇ ਹਨ। ਭਵ ਸਾਗਰ ਛੱਲਾ ਮਾਰ, ਭਵ ਸਾਗਰ ਛੱਲਾ ਮਾਰ, ਕੇਤੇ ਗਨੋ ਅਸੰਖ ਅਵਗਣ ਮੇਰੇ। ਕਿ ਅਸੀਂ ਮੰਨਦੇ ਹਾਂ ਕਿ ਅਸੀਂ ਅਵਗਣ ਆ ਰਹੇ ਹਾਂ, ਕਿ ਸਾਡਾ ਅੰਦਰ ਮੰਨਦਾ
ਕਿ ਬਾਹਰੋਂ ਹੀ ਕਹਿੰਦੇ ਹਾਂ, ਅੰਦਰੋਂ ਵੀ ਕਹਿੰਦੇ ਹਾਂ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਾਂ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾਂਕਾ ਗਿਆਤਾ। ਇਹ ਅਰਦਾਸ ਕੇਵਲ ਬਾਹਰੋਂ ਹੀ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅੰਦਰੋਂ ਵੀ ਇਸ ਤਰ੍ਹਾਂ ਕਰੀ ਹੈ। ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ।
अरदास करिए, माधव हम ऐसे तू ऐसा, हम पापी तुम पाप खंडन, नीको ठाकुर भेषा, ज्यों जानो त्यों राख, हर प्रभ तेरे केते गणो असंख अवगण मेरे, असंख अवगण खते फेरे, नित प्रत सदगुलिये, मोह मगन बकराल माया तो प्रसादी कुले, लूक करते विकार बिखरे, प्रभ नेर हूं ते नेरिया, बिनवंत नानक दया तारो काड पवजल फेरे। अंदरों अरदास करी, वैद कोल जाइए रोग नाश पाइए, गुरु दी शरण विच आइए ते औगुण नाश पाइए, प्यारे इत्थे सारे औगुण रख दई, जदों असीं औगुण छपाउने आ अपने आप नूं असीं धोखा देने आ। अरदास करनी है बिनवंत नानक दया का कार्ड पवजल फेर, बेनती की सच्चे पातशाह आप कृपा करो, ये जीव बेवश है, ये वश नहीं, आप दयाल हो, बख्शिंद हो, समर्थ हो। उस वेले मेरे धन गुरु अर्जन देव महाराज कहंदे, संतो हो सागर पार उतरी है, ये शब्द दी रहाओ दी पंक्ति है। किसी भी शब्द की जिहड़ी रहाओ दी पंक्ति हुंदी है उहदे च सारे शब्द दा सार हुंदा है, सत्संग सारे शब्द दा। आम कीर्तन करन वाले रहाओ दी पंक्ति दी अस्थाई लेंदे ने, सत्संग सारा सार उस शब्द विच है। साहिब कहिंदे संत हो सागर पार उतरी है, पा उतरना, पार होना, एक ते तरना हुंदा है, एक पार उतरना हुंदा है। किवें? जे को बजन कुमावै संतन का, सो गुर प्रसादी तरिए। जिहड़ा गुरु संगत विच आ के सुन के मन्ने ते बजना दी कमाई करे, ध्यान देना प्यार, नहीं ते जिंदगी लंघ जांदी है, अंदरों तरक्की नहीं आउंदी।
ਇੱਕ ਪ੍ਰਾਤਨ ਸਾਖੀ ਆਉਂਦੀ ਹੈ ਜਿਸ ਵੇਲੇ ਜਿਸ਼ਤਰ ਨੂੰ ਰਾਜ ਗੱਦੀ 'ਤੇ ਬਿਠਾਲਣਾ ਸੀ ਕੁਝ ਸ਼ਰਤਾਂ ਸਨ ਕਿ ਆ ਚਾਰ ਮੂਰਤੀਆਂ ਹਨ ਤੈਨੂੰ ਦੱਸਣਾ ਪਏਗਾ ਕਿ ਇਹਦੇ 'ਚੋਂ ਕਿਹੜੀ ਠੀਕ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਜੁਧਿਸ਼ਠਿਰ ਨੇ ਬੇਨਤੀ ਕੀਤੀ ਭਗਵਾਨ ਮੈਨੂੰ ਇੱਕੋ ਜਿਹੀਆਂ ਲੱਗਦੀਆਂ ਮੈਂ ਕਿਹਦੇ 'ਤੇ ਹੱਥ ਰੱਖਾਂ ਮੈਨੂੰ ਸਮਝ ਨਹੀਂ ਆਉਂਦੀ ਕਹਿੰਦੇ ਜੁਧਿਸ਼ਠਿਰ ਪਰਖ ਕਰ ਲੈ ਮਾਰੇ ਕਿਵੇਂ ਪਰਖ ਕਰਾਂ ਕਹਿੰਦੇ ਚਵਾਂ ਦੇ ਕੰਨਾਂ ਅੰਦਰ ਤੀਲਾ ਪਾਈ ਤੈਨੂੰ ਸਮਝ ਆ ਜਾਏ ਪਹਿਲੀ ਮੂਰਤੀ ਦੇ ਕੰਨ ਵਿੱਚ ਤੀਲਾ ਪਾਇਆ ਕੰਨ ਬੰਦ ਹਨ ਦੂਸਰੀ ਮੂਰਤੀ ਦੇ ਕੰਨ ਵਿੱਚ ਤੀਲਾ ਪਾਇਆ ਇੱਕ ਕੰਨ ਰਾਹੀਂ ਅੰਦਰ ਗਿਆ ਦੂਸਰੇ ਕੰਨ ਰਾਹੀਂ ਬਾਹਰ ਡਿੱਗ ਪਿਆ ਤੀਸਰੀ ਮੂਰਤੀ ਦੇ ਕੰਨ ਵਿੱਚ ਤੀਲਾ ਪਾਇਆ ਕੰਨ ਰਾਹੀਂ ਅੰਦਰ ਗਿਆ ਮੂੰਹ ਰਾਹੀਂ ਬਾਹਰ ਡਿੱਗ ਪਿਆ ਚੌਥੀ ਮੂਰਤੀ ਦੇ ਕੰਨ ਵਿੱਚ ਤੀਲਾ ਪਾਇਆ ਉਹ ਅੰਦਰ ਡਿੱਗ ਪਿਆ ਜਿਹਦੇ 'ਚ ਸਮਝ ਆਈ ਮਹਾਰਾਜ ਜੀ ਨੇ ਕਹਿੰਦੇ ਇਹਦੇ 'ਤੇ ਹੱਥ ਰੱਖੀ ਕੋਈ ਸਮਝਿਆ ਨਹੀਂ ਜੀ ਕਹਿੰਦੇ ਦੇਖ ਚਾਰ ਕਿਸਮ ਦੇ ਮਨੁੱਖ ਹਨ ਪਹਿਲੇ ਉਹ ਜਿਨ੍ਹਾਂ ਦੇ ਕੰਨ ਹੀ ਬੰਦ ਨੇ ਸੁਣਦੇ ਹੀ ਨਹੀਂ ਪਿਆਰੇ ਨਹੀਂ ਸੁਣਦੇ ਕੰਨ ਹੁੰਦਿਆਂ ਹੋਇਆਂ ਵੀ ਉਹ ਬੋਲੇ ਹਨ ਪਿਆਰੇ ਕੰਨ ਹੁੰਦਿਆਂ ਹੋਇਆਂ ਨਹੀਂ ਸੁਣਦੇ ਦੂਸਰੇ ਜਿਵੇਂ ਇੱਕ ਕੰਨ 'ਚੋਂ ਤੀਲਾ ਅੰਦਰ ਗਿਆ ਦੂਸਰੇ ਕੰਨ ਰਾਹੀਂ ਡਿੱਗ ਪਿਆ ਇੱਕ ਕੰਨ ਰਾਹੀਂ ਸੁਣਿਆ ਦੂਸਰੇ ਕੰਨ ਰਾਹੀਂ ਕੱਢ ਦਿੱਤਾ ਅੰਧੇ ਏਕ ਨਾਲ ਲੱਗ ਗਈ ਜਿਉਂ ਬਾਂਸ ਵਜਾਈ ਹੈ ਫੂਕ ਬਾਂਸ ਵਿੱਚ ਫੂਕ ਮਾਰੀਏ ਆਵਾਜ਼ ਨਹੀਂ ਨਿਕਲਦੀ ਅੱਗੇ ਨਿਕਲ ਜਾਂਦੀ ਹੈ ਹਵਾ ਬੰਸਰੀ 'ਚੋਂ ਆਵਾਜ਼ ਨਿਕਲਦੀ ਹੈ ਦੂਸਰੇ ਉਹ ਇੱਕ ਕੰਨ ਰਾਹੀਂ ਸੁਣਿਆ ਦੂਸਰੇ ਕੰਨ ਰਾਹੀਂ ਕੱਢ ਦਿੱਤਾ ਪਤਾ ਹੀ ਨਹੀਂ ਕੀ ਵਿਚਾਰ ਆ ਰਹੀ ਹੈ ਤੀਸਰੇ ਜਿਵੇਂ ਕੰਨ ਰਾਹੀਂ ਤੀਲਾ ਅੰਦਰ ਗਿਆ ਮੂੰਹ ਰਾਹੀਂ ਬਾਹਰ ਡਿੱਗਾ ਸੁਣ ਲਿਆ ਪਰ ਕਮਾਇਆ ਨਹੀਂ ਦੂਜਿਆਂ ਨੂੰ ਦੱਸਦਾ ਇਉਂ ਹੈ ਇਉਂ ਹੈ ਇਉਂ ਹੈ ਪਿਆਰ ਯਾਦ ਕਰ ਲਿਆ ਵੀ ਮੈਨੂੰ ਬੜਾ ਕੁਛ ਯਾਦ ਹੈ ਨਵੀਂ ਤੋਂ ਨਵੀਂ ਗੱਲ ਸੁਣੀ ਅਤੇ ਬਸ ਮੈਨੂੰ ਤਾਂ ਬੜਾ ਕੁਛ ਯਾਦ ਹੈ ਜਿਸ ਵੇਲੇ ਮਹਾਂਪੁਰਸ਼ ਯੂਪੀ ਤੋਂ ਫਾਰਮ ਵੇਚ ਕੇ 1978 ਵਿੱਚ ਚੰਡੀਗੜ੍ਹ ਆ ਗਿਆ ਤਾਂ ਉੱਥੇ ਜੋ ਸਤਸੰਗ ਕੀਰਤਨ ਚੱਲਦਾ ਸੀ ਆਪ ਜੀ ਨੇ ਬਚਨ ਕੀਤਾ ਕਿ ਹੁਣ 12 ਸਾਲ ਹੋ ਗਏ ਨੇ ਇਹ ਜੋ ਸਤਸੰਗ ਦਾ ਬੂਟਾ ਹੈ ਕਲਯੁੱਗ ਦੇ ਪਾਣੀ ਤੋਂ ਉੱਪਰ ਹੋ ਗਿਆ ਹੈ ਹੁਣ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਜਾਏਗਾ ਸੋ ਥੋੜ੍ਹਾ ਹੀ ਸਮਾਂ ਬਾਅਦ ਦਾ ਬਚਨ ਹੈ ਦਾਸ ਕੀਰਤਨ ਕਰ ਰਿਹਾ ਸੀ ਉਸ ਵੇਲੇ ਇੱਕ ਹੀ ਮੈਕ ਹੁੰਦਾ ਔਰ ਇੱਕ ਮੈਕ ਦੀ ਆਵਾਜ਼ ਹੀ ਚਾਹੇ ਕਿੰਨੀ ਸੰਗਤ ਹੋਵੇ ਸਭ ਦੀ ਆ ਜਾਂਦੀ ਸੀ ਆ ਕੁਛ ਸਮਾਂ ਪਿੱਛੇ ਚਲੇ ਜਾਈਏ ਨਗਰਾਂ 'ਚ ਗੁਰਦੁਆਰਾ ਸਾਹਿਬ ਜਦੋਂ ਅਖੰਡ ਪਾਠ ਸਾਹਿਬ ਹੁੰਦੇ ਸਪੀਕਰ ਲਿਆਂਦਾ ਜਾਂਦਾ ਗੁਰਦੁਆਰਾ ਸਾਹਿਬ ਦੇ ਅੰਦਰ ਮੈਕ ਹੁੰਦਾ ਸੀ ਜੇ ਪਿੰਡ 'ਚ ਕੋਈ ਬੋਲਦਾ ਸੀ ਉਹਦੀ ਆਵਾਜ਼ ਵੀ ਉਹ ਮੈਕ ਖਿੱਚ ਲੈਂਦਾ ਸੀ ਹੁਣ ਤਾਂ ਕਿਉਂਕਿ ਇਸ ਤਰ੍ਹਾਂ ਦਾ ਸਿਸਟਮ ਆ ਗਿਆ ਉਹ ਘੱਟ ਮੈਕ ਮਿਲਦੇ ਨੇ ਮੂੰਹ ਦੇ ਨਾਲ ਜੋੜ ਕੇ ਗੱਲ ਕਰੋ ਤਾਂ ਨਹੀਂ ਤਾਂ ਆਵਾਜ਼ ਹੀ ਨਹੀਂ ਆਉਂਦੀ ਜਿੰਨੇ ਬੰਦੇ ਆ ਜੇ 20 ਬੰਦੇ ਆ 20 ਮੈਕ ਚਾਹੀਦੇ ਆ ਉਦੋਂ ਇੱਕ ਮੈਕ 'ਚ ਸਾਰੀ ਆਵਾਜ਼ ਪਾਈਆਂ ਬੀਬੀਆਂ ਦੀ ਜਿੱਥੇ ਸਭ ਦੀ ਆ ਜਾਂਦੀ ਸੀ ਤਾਂ ਨਾਮ ਦੀ ਵਿਚਾਰ ਚੱਲ ਰਹੀ ਸੀ ਇੱਕ ਬਜ਼ੁਰਗ ਕਾਫੀ ਬਿਰਧ ਸੀ ਸ਼ਾਇਦ 70 ਤੋਂ ਉੱਪਰ ਦਾ ਹੀ ਹੋਏਗਾ 75 ਦਾ ਵੀ ਹੋ ਸਕਦਾ ਅੱਗੇ ਪਿੱਛੇ ਅੰਦਾਜ਼ਾ ਹੈ ਕਿ ਬਜ਼ੁਰਗ ਕਾਫੀ ਸੀ ਬੈਠਾ ਬੈਠਾ ਉੱਠ ਕੇ ਆ ਗਿਆ ਕਥਾ ਚੱਲ ਰਹੀ ਹੈ ਘੰਟਾ ਸਵਾ ਹੋ ਗਿਆ ਦੁਆਨ ਚੱਲਦੇ ਨੂੰ ਘੰਟਾ ਖੋਰ ਦੁਆਨ ਚੱਲਣਾ ਆ ਕੇ ਕਹਿੰਦਾ ਮੈਕ ਦੇ ਸਤ ਸਿੰਘ ਜੀ ਇੱਕ ਤਾਂ ਤਸ਼ਕਰਨ ਕਿਸ ਨੂੰ ਕਹਿੰਦੇ ਹੈ ਇੱਕ ਸਤ ਸਿੰਘ ਜੀ ਸਾਨੂੰ ਭਰਮ ਹੈ ਚੰਦ ਨੂੰ ਮਾਮਾ ਕਿਉਂ ਕਹਿੰਦੇ ਲੈ ਦੱਸੋ
ਚੰਦ ਨੂੰ ਮਾਮਾ ਕਿਉਂ ਕਹਿੰਦੇ। ਚਲਾ ਗਿਆ ਜਿੱਥੇ ਵਿਚਾਰ ਚੱਲ ਰਹੀ ਸੀ, ਉਦਾਸ ਨੇ ਉੱਥੋਂ ਸ਼ੁਰੂ ਕਰ ਲਈ। ਜਦੋਂ ਆਨੰਦ ਸਾਹਿਬ ਪੜ੍ਹਨਾ ਸੀ, ਬੇਨਤੀ ਕੀਤੀ ਕਿ ਭਾਈ ਅੰਤਸ਼ਕਰਨ ਮਨ ਚਿੱਤ ਬੁੱਧ ਅਹੰਭਾਵ ਹੈ, ਬਾਕੀ ਸਾਡਾ ਤਾਂ ਚੰਦ ਮਾਮਾ ਨਹੀਂ, ਕਿਉਂਕਿ ਸਾਡੀ ਮਾਤਾ ਸਾਹਿਬ ਕੌਰ ਹੈ ਅਤੇ ਅਸੀਂ ਤਾਂ ਚੰਦ ਨੂੰ ਮਾਮਾ ਨਹੀਂ ਮੰਨਦੇ। ਸਾਡਾ ਜਿੱਦ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਹੈ, ਮਾਤਾ ਸਾਡੀ ਸਾਹਿਬ ਕੌਰ ਹੈ। ਮੈਂ ਆਖਿਆ ਚਲੋ ਇਹ ਬਜ਼ੁਰਗ ਨੇ, ਆਪਾਂ ਸਤਿਕਾਰ ਹੀ ਰੱਖਣਾ। ਬਹੁਤ ਹੀ ਗੱਲ ਆਨੰਦ ਸਾਹਿਬ ਹੋ ਗਿਆ, ਅਰਦਾਸ ਹੋ ਗਈ ਤਾਂ ਜਿਸੇ ਸੱਚੇ ਪਾਤਸ਼ਾਹ ਜੀ ਦੇ ਹੁਕਮਨਾਮੇ ਸਾਰਿਆਂ ਨੇ ਸਰਵਣ ਕੀਤੇ, ਉਹਦੇ ਕੋਲ ਰਿਹਾ ਨਾ ਗਿਆ। ਉਹਨੇ ਨਵਾਂ ਨਵੀਂ ਸਾਖੀ ਕਿਤੇ ਸੁਣੀ ਸੀ, ਮੈਨੂੰ ਬਹੁਤ ਗਿਆਨ ਹੋ ਗਿਆ, ਕਿਉਂਕਿ ਕੰਧ ਰਾਹੀਂ ਸੁਣੀ ਮੂੰਹ ਰਾਹੀਂ ਕੱਢਣੀ ਹੈ। ਉਹਨੂੰ ਵੀ ਜੋ ਮੈਨੂੰ ਮੈਂ ਸੁਣ ਲਿਆ, ਕਿਸੇ ਨੂੰ ਪਤਾ ਨਹੀਂ ਹੋਣਾ। ਉਹ ਫਿਰ ਆ ਕੇ ਮੈਕ ਲੈ ਲਿਆ, ਕਹਿਣ ਲੱਗਾ ਸਾਧ ਸੰਗਤ ਜੀ ਮੈਂ ਦੱਸਣਾ ਕਿ ਚੰਦ ਨੂੰ ਮਾਮਾ ਕਿਉਂ ਆਉਂਦੇ ਹੈ। ਕਹਿੰਦੇ ਵੀ ਇਹ ਜਿਹੜਾ ਸਮੁੰਦਰ ਰਿੜਕਿਆ ਗਿਆ, ਦੇਵਤਿਆਂ ਦਿਆਂ ਤਾਂ ਰਿੜਕਿਆ, ਉਹਦੇ 'ਚੋਂ ਜਿਹੜੇ ਰਤਨ ਨਿਕਲੇ ਹੈ, ਉਹਦੇ 'ਚੋਂ ਚੰਦ ਨਿਕਲਿਆ, ਉਹਦੇ 'ਚੋਂ ਲਛਮੀ ਵੀ ਨਿਕਲੀ ਹੈ। ਤਾਂ ਲਛਮੀ ਜਿਹੜੀ ਹੈ, ਕਹਿੰਦੇ ਉਹ ਮਾਂ ਹੈ, ਚੰਦ ਵੀ ਸਮੁੰਦਰ 'ਚ ਨਿਕਲਿਆ ਉਹਦਾ ਭਰਾ ਹੈ, ਇਸ ਕਰਕੇ ਚੰਦ ਨੂੰ ਮਾਮਾ ਕਹਿੰਦੇ। ਬੜੀ ਆਪਣੇ ਵੱਲੋਂ ਖੋਜ ਦੀ ਗੱਲ ਦੱਸੀ। ਹੁਣ ਉਹ ਦੱਸਣ ਡਿਆ ਸੀ ਸੰਗਤ ਵਿੱਚ, ਇੱਕ ਉੱਠ ਕੇ ਖੜਾ ਹੋ ਗਿਆ, ਕਹਿੰਦਾ ਵੀ ਚੰਦ ਤਾਂ ਤੇਰਾ ਮਾਮਾ ਲੱਗਦਾ, ਅਤੇ ਜਿਹੜਾ ਹਾਥੀ ਨਿਕਲਿਆ ਸੀ ਉਹ ਤੇਰਾ ਫਿਰ ਫੁੱਫੜ ਲੱਗਦਾ ਹੋਇਆ, ਭਾਈ ਉਹਨੂੰ ਕੋਈ ਛੱਡ ਗਿਆ, ਉਹਦਾ ਵੀ ਫੁੱਫੜ ਦਾ ਵੀ ਨਾਂ ਲੈ ਫਿਰ, ਜੈਸੇ ਕੋ ਤੈਸਾ ਮਿਲਣਾ ਹੀ ਸੀ ਫਿਰ। ਚਲੋ ਮੈਂ ਤਾਂ ਚੁੱਪ ਕਰ ਰਿਹਾ। ਕਹਿੰਦਾ ਚੰਦ ਤੇਰਾ ਮਾਮਾ ਲੱਗਾ, ਹਾਥੀ ਤੇਰਾ ਫਿਰ ਫੁੱਫੜ ਨਾ ਲੱਗਾ, ਅਤੇ ਫੁੱਫੜ ਦਾ ਨਾਂ ਕਿਉਂ ਨਹੀਂ ਲੈਂਦਾ? ਕਹਿੰਦੇ ਉਹ ਫੁੱਫੜ ਦਾ ਵੀ ਨਾਂ ਦੱਸ, ਆਪੇ ਚੁੱਪ। ਉਹ ਕਈ ਵਾਰ ਅਸੀਂ ਕੁਛ ਸੁਣ ਲੈਂਦੇ ਹਾਂ, ਐਂ ਹੁੰਦਾ ਵੀ ਪਤਾ ਨਹੀਂ, ਅਸੀਂ ਜੋ ਸੁਣ ਲਿਆ ਬਸ, ਕਿਸੇ ਨੂੰ ਪਤਾ ਹੀ ਨਹੀਂ, ਬਸ ਇਹ ਵੀ ਹੁੰਦਾ ਭਾਈ ਨਹੀਂ, ਕੰਨ ਰਾਹੀਂ ਸੁਣਿਆ, ਹੁਣ ਮੂੰਹ ਰਾਹੀਂ ਕੱਢਣਾ, ਆ ਇੱਥੇ ਇੱਥੇ ਬਿਲਕੁਲ। ਚੌਥੇ ਕੰਨ ਰਾਹੀਂ ਤੀਲਾ ਅੰਦਰ ਗਿਆ, ਅੰਦਰ ਡਿੱਗ ਪਿਆ, ਜੋ ਸੁਣਿਆ ਉਹਨੂੰ ਅੰਦਰ ਵਸਾਇਆ ਪਿਆ। ਐ ਜੁਧਿਸ਼ਠਿਰ ਇਹਦੇ 'ਤੇ ਹੱਥ ਰੱਖ ਦੇ। ਇੱਕ ਵਿਚਾਰ ਹੈ ਪਿਆਰ, ਇੱਕ ਸੁਣਦੇ ਹੀ ਨਹੀਂ, ਇੱਕ ਸੁਣ ਕੇ ਦੂਸਰੇ ਕੰਨ ਰਾਹੀਂ ਕੱਢ ਦਿੰਦੇ ਹੈ, ਇਸ ਇੱਕ ਸੁਣ ਕੇ ਮੂੰਹ ਰਾਹੀਂ ਦੂਜਿਆਂ ਨੂੰ ਦੱਸੀ ਜਾਣਗੇ, ਆਪ ਕੋਈ ਅਮਲ ਨਹੀਂ ਕਰਨਾ। ਚੌਥੇ ਉਹ ਹਨ ਜਿਹੜੇ ਸੁਣ ਕੇ ਅੰਦਰ, ਗੁਰੂ ਗ੍ਰੰਥ ਸਾਹਿਬ ਅੰਦਰ ਬਚਨ ਹੁੰਦਾ, ਜਿੱਥੇ ਸੁਣਿਆ ਦੀਆਂ ਪੌੜੀਆਂ ਹੁੰਦੀਆਂ ਉੱਥੇ ਮੰਨਣ ਦੀਆਂ, ਫਿਰ ਬਚਨ ਹੁੰਦਾ ਸੁਣਿਆ ਮੰਨਿਆ ਮਨ ਕੀਤਾ ਭਾਓ। ਦਸਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਹੁਤ ਸਾਰੀ ਸੰਗਤ ਆਉਂਦੀ ਹੈ, ਕਈਆਂ ਦਾ ਤਾਂ ਇੱਕਦਮ ਜੀਵਨ ਬਦਲ ਜਾਂਦਾ, ਕਈ ਉੱਥੇ ਦੇ ਉੱਥੇ ਖੜ੍ਹੇ ਹੁੰਦੇ ਆ। ਇਹ ਆਪ ਹੀ ਕਿਸੇ 'ਤੇ ਇੱਕਦਮ ਕਿਰਪਾ ਕਰ ਦਿੰਦੇ ਹੋ ਕਿ ਜਾਂ ਕੋਈ ਹੋਰ ਗੱਲ ਹੈ? ਮੇਰੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਪ੍ਰੈਕਟੀਕਲ ਕਰਕੇ, ਪ੍ਰੈਕਟੀਕਲ ਸਮਝਾਉਣ ਵਾਸਤੇ ਬਚਨ ਕੀਤਾ। ਸਾਹਿਬ ਕਹਿੰਦੇ ਭਾਈ ਤਿੰਨ ਬਰਤਨ ਲਿਆ, ਇੱਕ ਬਰਤਨ ਦੇ ਵਿੱਚ ਪੱਥਰ ਦਾ ਟੁਕੜਾ ਪਵਾ ਦਿੱਤਾ, ਇੱਕ ਦੇ ਵਿੱਚ ਮਿੱਟੀ ਦਾ ਢੇਲਾ, ਤੀਸਰੇ ਵਿੱਚ ਪਤਾਸੇ ਪਵਾ ਦਿੱਤੇ। ਕੁਛ ਦੇਰ ਬਾਅਦ ਦਸਵੇਂ ਪਾਤਸ਼ਾਹ ਕਹਿੰਦੇ ਭਾਈ ਤਿੰਨੇ ਚੀਜ਼ਾਂ ਬਾਹਰ ਕੱਢੋ। ਜਿਸ ਵੇਲੇ ਤਿੰਨੇ ਚੀਜ਼ਾਂ ਬਾਹਰ ਕੱਢੀਆਂ, ਪੱਥਰ ਜਿਉਂਦਾ ਤਿਉਂ ਹੈ, ਉਹ ਨਰਮ ਨਹੀਂ ਹੋਇਆ, ਉਸੇ ਤਰ੍ਹਾਂ ਸਖਤ ਹੈ। ਮਿੱਟੀ ਦਾ ਢੇਲਾ ਜਿਹੜਾ ਸੀ ਗਾਰਾ ਬਣ ਗਿਆ, ਬਾਹਰ ਕੱਢਿਆ, ਹਵਾ ਲੱਗੀ, ਧੁੱਪ ਲੱਗੀ, ਫਿਰ ਸੁੱਕ ਕੇ ਢੇਲਾ ਬਣ ਗਿਆ। ਪਤਾਸੇ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਨਹੀਂ ਹੱਥ ਵਿੱਚ ਆਏ, ਪਾਣੀ ਵਿੱਚ ਘੁਲ ਗਏ। ਮੇਰੇ ਦਸਵੇਂ ਪਾਤਸ਼ਾਹ ਕਹਿੰਦੇ ਪਹਿਲੇ ਉਹ ਹਨ ਜਿਹੜੇ ਪੱਥਰਾਂ ਵਰਗੇ, ਜਿਨ੍ਹਾਂ 'ਤੇ ਕੋਈ ਅਸਰ ਨਹੀਂ, ਜਿਵੇਂ ਪੱਥਰ ਪਾਣੀ ਵਿੱਚ ਰਹਿ ਕੇ ਵੀ ਨਰਮ ਨਹੀਂ ਹੋਇਆ। ਗੁਰੂ ਗ੍ਰੰਥ ਸਾਹਿਬ ਅੰਦਰ ਬਚਨ ਦਾ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ, ਉੱਥੇ ਸੱਚ ਵਤਦਾ ਕੁੜਿਆਰਾਂ ਚਿੱਤ ਉਦਾਸ। ਉਹ ਬਹਿਣ ਨਾ ਗੁਰਾਂ ਦੇ ਪਾਸ,
ਦਇਆ ਨਹੀਂ, ਜਿੱਥੇ ਦਇਆ ਨਹੀਂ ਉੱਥੇ ਧਰਮ ਨਹੀਂ। ਧੌਲ ਧਰਮ ਦਇਆ ਕਾ ਪੂਤ, ਕਠੋਰ ਹਿਰਦਾ ਹੈ ਦਇਆ ਨਹੀਂ। ਜਿਨ ਕੇ ਚਿੱਤ ਕਠੋਰ ਹੈ ਸਿਬਹਿ ਨਾ ਸਤਿਗੁਰ ਪਾਸ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਸੱਚ ਦੀ ਵਿਚਾਰ ਹੁੰਦੀ ਹੈ, ਸਾਖਤ ਕੀ ਬਿਦਨੈਨੋ ਡਿੱਠੀ, ਅੰਮ੍ਰਿਤ ਕੌੜਾ ਵੇਖਿਆ। ਆਮ ਤੁਸੀਂ ਦੇਖੋ, ਬਹੁਤ ਸਾਰੇ ਪ੍ਰੇਮੀ ਕਹਿਣਗੇ ਬਾਣੀ ਪੜ੍ਹਨੇ ਆ ਜੀ ਨੀਂਦ ਆ ਜਾਂਦੀ, ਨਾਮ ਜਪਨੇ ਆ ਨੀਂਦ ਆ ਜਾਂਦੀ ਹੈ, ਬਾਣੀ ਪੜ੍ਹਨ ਨੂੰ ਦਿਲ ਨਹੀਂ ਕਰਦਾ, ਨਾਮ ਜਪਣ ਨੂੰ ਦਿਲ ਨਹੀਂ ਕਰਦਾ, ਮਨ ਕਰਕੇ ਰੋ ਗਈ। ਕਦੀ ਕਿਸੇ ਨੇ ਨਹੀਂ ਕਿਹਾ ਕਿ ਮੈਂ ਨਾਚ ਗਾਉਣਾ ਦੇਖਣਾ ਮੈਨੂੰ ਉੱਥੇ ਨੀਂਦ ਆ ਗਈ, ਬਿਲਕੁਲ ਨਹੀਂ। ਸਾਰੀ ਸਾਰੀ ਰਾਤ ਕੋਈ ਫਰਕ ਹੀ ਨਹੀਂ, ਨਾ ਗਰਮੀ ਨਾ ਸਰਦੀ ਨਾ ਸਫ਼ਰ, ਕਿਉਂ? ਉੱਥੇ ਮਨ ਦੀ ਖੁਰਾਕ ਮਿਲ ਰਹੀ ਹੈ, ਜੋ ਦੇਖਦਾ ਸੁਣਦਾ ਉਹਨਾਂ ਗੱਲਾਂ ਨਾਲ ਮਨ ਦਾ ਤਾਲਮੇਲ ਮਿਲਦਾ ਹੈ। ਪਿਆਰਿਓ, ਜੋ ਚਾਹੁੰਦਾ ਸੀ ਆ, ਕਿਤੇ ਸਮਾਂ ਸੀ ਕੋਈ ਬਿਰਲਾ ਸਿਨੇਮੇ ਜਾਇਆ ਕਰਦਾ ਸੀ, ਪਿਆਰਿਓ ਬਿਰਲਾ। ਹੁਣ ਘਰ ਵਿੱਚ ਜਿੰਨੇ ਕਮਰੇ ਆ ਉਨੇ ਸਿਨੇਮੇ ਬਣੇ ਹੋਏ ਆ, ਵਿਰਲੇ ਹਨ ਜਿਹੜੇ ਗੁਰਬਾਣੀ ਕਥਾ ਸਰਵਣ ਕਰਦੇ ਆ, ਕੀਰਤਨ ਸਰਵਣ ਕਰਦੇ ਆ। ਬਾਕੀ ਤਾਂ ਹੁਣ ਜੋ ਦਿਲ ਚ ਆਇਆ ਲਾ ਲਿਆ, ਕਿਹੜਾ ਕੋਈ ਦੇਖ ਰਿਹਾ ਪਿਆ ਰਿਹਾ, ਕਿਹੜਾ ਕੋਈ ਦੇਖ ਰਿਹਾ। ਰਾਤ ਪਹਿਲਾਂ ਸੌਣਾ ਨਹੀਂ, ਅੰਮ੍ਰਿਤ ਵੇਲੇ ਫਿਰ ਉੱਠਣਾ ਨਹੀਂ ਪਿਆ ਰਿਹਾ, ਅੰਮ੍ਰਿਤ ਵੇਲੇ ਫਿਰ ਉੱਠਣਾ ਨਹੀਂ। ਔਰ ਜੋ ਦੇਖਦਾ ਸੁਣਦਾ ਹੈ ਉਹਦਾ ਅਸਰ ਇਹਦੇ ਮਨ 'ਤੇ ਹੋ ਰਿਹਾ, ਚਾਹੇ ਚੰਗਾ ਚਾਹੇ ਮਾੜਾ। ਉੱਥੇ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ, ਓਏ ਵਾਲ ਛਲ ਕਰ ਝੱਤ ਕੱਢਦੇ ਫਿਰ ਜਾਏ ਬਹੇ ਕੁੜਿਆਰਾਂ ਪਾਸ, ਵਿੱਚ ਸੱਚੇ ਕੂੜ ਨਾ ਗੱਡੇ ਮਨ ਵੇਖੋ ਕੋ ਨਿਰਜਾਸ, ਕੂੜਿਆਰ ਕੂੜਿਆਰੀ ਜਾਇ ਰਲੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਬਗਲਿਆਂ ਨੇ ਤੇ ਟੋਭਿਆਂ 'ਤੇ ਜਾਣਾ ਭਾਈ, ਹੰਸਾਂ ਨੇ ਉਡਾਰੀ ਮਾਰਨੀ ਹੈ ਮਾਨ ਸਰੋਵਰ 'ਤੇ ਪਹੁੰਚਣਾ, ਬਗਲਿਆਂ ਨੇ ਉਡਾਰੀ ਮਾਰਨੀ ਹੈ ਟੋਭਿਆਂ 'ਤੇ ਜਾਣਾ, ਕੁੱਕੜ ਨੇ ਉਡਾਰੀ ਮਾਰਨੀ ਹੈ ਛੱਤ ਤੋਂ ਰੂੜੀ 'ਤੇ ਅਤੇ ਰੂੜੀ ਤੋਂ ਛੱਤ 'ਤੇ, ਪਿਆਰਿਆ ਕਾਂ ਨੇ ਉੱਡਣਾ ਅਤੇ ਗੰਦਗੀ 'ਤੇ ਜਾ ਕੇ ਬੈਠਣਾ ਹੈ, ਕੋਇਲ ਨੇ ਉੱਡਣਾ ਬਾਗਾਂ ਵਿੱਚ ਜਾਣਾ ਹੈ, ਕਾਲੇ ਭੂਣ ਨੇ ਉੱਡਣਾ ਅਤੇ ਗੋਬਰ 'ਤੇ ਬੈਠਣਾ, ਭੌਰੇ ਨੇ ਭੌਰੇ ਦਾ ਰੰਗ ਕਾਲਾ ਪਰ ਉਹਨੇ ਕਮਲ ਫੁੱਲ 'ਤੇ ਬੈਠਣਾ। ਮਨੁੱਖਾਂ ਵਰਗੇ ਮਨੁੱਖ ਨੇ ਪਰ ਜੀਵਨ ਵਿੱਚ ਜਿਵੇਂ ਸਮਾਨ ਦਾ ਫਰਕ ਹੈ ਸਾਸ, ਜਿਵੇਂ ਸਮਾਨ ਦਾ ਫਰਕ ਹੈ ਪਿਆਰ। ਗੁਰਮੁਖ ਅਤੇ ਮਨਮੁਖ ਦੇ ਦੇਖਣ ਸੁਣਨ ਬੋਲਣ ਕਰਨ ਵਿੱਚ ਜਿਵੇਂ ਸਮਾਨ ਦਾ ਫਰਕ ਹੈ, ਉਹ ਰੀਸ ਨਹੀਂ ਕਰ ਸਕਦੇ ਮਨਮੁਖ ਗੁਰਮੁਖਾਂ ਦੀ। ਹੰਸਾਂ ਦੇਖ ਤਰੰਦਿਆਂ ਬੱਗਾਂ 'ਤੇ ਆਇਆ ਚਾਓ, ਡੁੱਬ ਮੋਏ ਬੱਗ ਬੱਪੜੇ ਸਿਰ ਤੱਕ ਉੱਪਰ, ਕੂੜਿਆਰ ਕੁੜਿਆਰੀ ਜਾਇ ਰਲੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਹੜੇ ਸਚਿਆਰ ਸਿੱਖ ਨੇ, ਇੱਕ ਤਾਂ ਤਨ ਕਰਕੇ ਆਪਾਂ ਕਹਿੰਦੇ ਜਿਵੇਂ ਆਪ ਜੀ ਗੁਰੂ ਸ਼ਰਨ 'ਚ ਬੈਠੇ ਹੋ ਜਾਂ ਗੁਰਸਿੱਖ ਜਿੱਥੇ ਜਿੱਥੇ ਵੀ ਬੈਠਾ ਗੁਰੂ ਦਰਬਾਰ 'ਚ ਬੈਠਣਾ, ਵਿਚਾਰ ਕਰੀਏ
ਗੁਰਸਿੱਖ ਕਿਤੇ ਵੀ ਹੈ, ਦੁਕਾਨ 'ਤੇ ਬੈਠਾ, ਜੋਬ ਕਰ ਰਿਹਾ, ਖੇਤਾਂ ਵਿੱਚ ਕੰਮ ਕਰ ਰਿਹਾ, ਬਿਜ਼ਨਸ ਕਰ ਰਿਹਾ, ਦੇਸ਼ ਵਿੱਚ ਵਿਦੇਸ਼ ਵਿੱਚ ਕਿਤੇ ਵੀ ਹੈ, ਉਹ ਗੁਰੂ ਦੀ ਸ਼ਰਨ ਵਿੱਚ ਬੈਠਾ ਹੈ। ਕਿਉਂ? ਭਾਉ ਅਤੇ ਭਾਉ ਵਿੱਚ ਹੈ, ਉਹ ਸਤਿਗੁਰੂ ਹਾਜ਼ਰ ਨਾਜ਼ਰ ਜਾਣਦਾ, ਉਹ ਸੁਰਤ ਕਰਕੇ ਨਾਮ ਬਾਣੀ ਨਾਲ ਜੁੜਿਆ, ਉਹ ਹਰ ਵੇਲੇ ਗੁਰੂ ਦੀ ਗੋਦ 'ਚ ਬੈਠਾ ਪਿਆ। ਸਚਾਰ ਸਿੱਖ ਬੈਠੇ ਸਤਿਗੁਰ ਪਾਸ, ਕਿੰਨਾ ਕੁ ਦਿਨ ਬੈਠੇ ਰਹਿੰਦੇ ਆ? ਸਦਾ ਹੀ, ਹਰ ਵੇਲੇ। ਕਿਉਂ? ਉਹਨਾਂ ਦਾ ਜੀਵਨ ਐਸਾ ਹੈ, ਉਠਤ ਬੈਠਤ ਸੋਤ ਨਾਮ ਕਹੋ ਨਾਨਕ ਜਨ ਕਹਿ ਸਕਦਾ। ਦਸਵੇਂ ਪਾਤਸ਼ਾਹ ਕਹਿੰਦੇ ਪਹਿਲੇ ਪੱਥਰਾਂ ਵਰਗੇ ਪਾਏ, ਕੋਈ ਅਸਰ ਨਹੀਂ। ਦੂਸਰੇ ਮਿੱਟੀ ਦੇ ਢੇਲੇ ਵਰਗੇ, ਜਿੰਨਾ ਚਿਰ ਜਿਵੇਂ ਮਿੱਟੀ ਦਾ ਢੇਲਾ ਪਾਣੀ ਵਿੱਚ ਡੁੱਬਿਆ ਰਿਹਾ, ਗਾਰਾ ਬਣ ਗਿਆ, ਸੰਗਤ 'ਚ ਬੈਠੇ ਅਸਰ ਹੈ। ਪਰ ਸੰਗਤ ਤੋਂ ਬਾਹਰ ਜਾ ਕੇ ਫਿਰ ਉਹੀ ਹਾਲ ਹੋ ਜਾਂਦਾ ਕਿ ਸੰਗਤ ਵਿੱਚ ਮਿਲ ਜਾਂਦੇ ਆ, ਕਿ ਸੰਗਤ ਤੋਂ ਬਚਣਾ ਚਾਹੀਦਾ ਹੈ। ਸਤ ਸੰਗਤ ਨੇਕੀਆਂ ਦੀ ਮਾਤਾ ਹੈ, ਕਿ ਸੰਗਤ ਬੁਰਿਆਈਆਂ ਦੀ ਮਾਂ ਹੈ। ਕਬੀਰ ਚਾਵਲ ਕਾਰਨੇ ਤੁੱਕੋ ਮੋਹਲੀ ਲਾਏ, ਸੰਕ ਸੰਗੇ ਬਹਿਸਤੇ ਤਾਂ ਪੁੱਛਿਆ ਧਰਮਰਾ। ਜੇ ਕੋਈ ਕਹੇ ਮੈਂ ਤਾਂ ਚੰਗਾ ਭਲਾ, ਮੈਂ ਇੱਥੇ ਬਹਿ ਜਾਂਗਾ, ਕੀ ਫਰਕ ਪਏਗਾ? ਮਾਰ ਕਹਿੰਦੇ ਬੜਾ ਫਰਕ ਪੈਣਾ ਹੈ। ਆਹ ਜਿਹੜਾ ਚਾਵਲ ਹੁੰਦਾ ਨਾ, ਉਹਦੇ ਉੱਤੇ ਤੁੱਖ ਹੁੰਦਾ, ਛਿਲਕਾ ਹੁੰਦਾ। ਮੋਹਲੀ ਪਹਿਲੇ ਸਮੇਂ 'ਚ ਕੀ ਹੁੰਦਾ ਸੀ, ਉਖਲੀਆਂ ਦੇ ਵਿੱਚ ਧਾਨ, ਆ ਜੀਰੀ, ਝੋਨਾ ਜਿਹੜਾ ਸੀ, ਸੁਕਾਉਣ ਤੋਂ ਬਾਅਦ ਪਾਉਂਦੇ ਉਖਲੀ ਦੇ ਨਾਲ, ਉਹਨੂੰ ਛੱਡਦੇ। ਹੁਣ ਮਸ਼ੀਨਾਂ ਆ ਗਈਆਂ, ਹੁਣ ਤਾਂ ਮਾਰ ਸਗੋਂ ਜ਼ਿਆਦਾ ਪੈਂਦੀ ਉਹਦੇ ਨਾਲ ਉਹਨੂੰ ਪਿਆਰ। ਉਹ ਮਾਰ ਜਿਹੜੀ ਹੈ ਕਿਉਂ ਪਈ? ਤੁੱਖ ਉਹ ਮੋਹਲੀ ਲਾਏ, ਜਿਹੜਾ ਬਾਹਰ ਚਾਵਲ ਦੇ ਉੱਤੇ ਤੁੱਖ ਹੈ, ਛਿਲਕਾ ਹੈ, ਉਹਨੂੰ ਮਾਰ ਪੈਂਦੀ ਹੈ। ਕਿਉਂ ਪੈਂਦੀ ਹੈ? ਉਹਨੇ ਚਾਵਲ ਦਾ ਸੰਗ ਕੀਤਾ ਹੈ। ਸੰਕ ਸੰਗੇ ਬਹਿਸਦੇ ਤਾਂ ਪੁੱਛਿਆ ਧਰਮ ਰਾਏ, ਜਣੇ ਖਣੇ ਥਾਂ ਜਿੱਥੇ ਮਰਜ਼ੀ ਬਹਿ ਗਏ। ਅਤੇ ਕਹਿੰਦੇ ਫਿਰ ਮਾਰ ਪਏਗੀ ਪਿਆਰਿਆ, ਮਾਰ ਤਾਂ ਫਿਰ ਪੈਂਦੀ ਹੈ ਨਾ, ਨਹੀਂ ਕਿ ਸੰਗਤ ਤੋਂ ਬਚਣਾ ਹੈ। ਪਾਣੀ ਵਿੱਚ ਮਿੱਟੀ ਦਾ ਢੇਲਾ ਗਾਰਾ ਬਣ ਗਿਆ, ਪਰ ਜਦੋਂ ਹਵਾ ਲੱਗੀ, ਧੁੱਪ ਲੱਗੀ, ਫਿਰ ਉਹੀ ਹਾਲ ਹੈ। ਸੰਗਤ ਵਿੱਚ ਆਇਆ, ਕੁਛ ਦੇਰ ਅਸਰ ਹੈ, ਉਸ ਤੋਂ ਬਾਅਦ ਬਾਹਰ ਫਿਰ ਉਸੇ ਤਰ੍ਹਾਂ ਹੀ ਹੈ। ਇੱਕ ਉਹ ਹਨ ਜਿਹੜੇ ਪਤਾਸ਼ੇ ਵਾਂਗੂ ਘੁਲ ਗਏ, ਉਹਦਾ ਮਤਲਬ ਕੀ ਹੈ? ਉਹਨਾਂ ਨੇ ਆਪਣੇ ਮਨ ਦਾ ਹੀ ਮਤ ਦਾ ਤਿਆਗ ਕਰ ਦਿੱਤਾ, ਗੁਰਮਤ ਦੇ ਧਾਰਨੀ ਬਣ ਗਏ, ਕਿਉਂਕਿ ਦੋਵੇਂ ਗੱਲਾਂ ਨਹੀਂ ਚੱਲਣੀਆਂ ਪਿਆਰੇ, ਕਿ ਮਨਮਤ ਵੀ ਕਰੀ ਜਾਈਏ ਅਤੇ ਗੁਰਮਤ ਵੀ ਕਰੀ ਜਾਈਏ। ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ, ਵਿਆਹ ਸ਼ਾਦੀ ਹੋਰ ਦੋਵੇਂ ਕੰਮ ਹੀ। ਤੁਸੀਂ ਦੇਖਦੇ ਹੋ, ਮੈਂ ਵੀ ਦੇਖਣਾ, ਲੜਕੀ ਦਾ ਵਿਆਹ ਹੈ, ਲੜਕੇ ਦਾ ਵਿਆਹ ਹੈ, ਸਹਿਜ ਪਾਠ ਖੰਡ ਪਾਠ ਕਰਾ ਲਿਆ, ਥੋੜ੍ਹੇ ਪ੍ਰੇਮੀ ਸੱਦ ਲਏ, ਦਾਲ ਪ੍ਰਸ਼ਾਦਾ ਬਣਾ ਲਿਆ, ਮੇਰੇ ਵਰਗੇ ਸਿਫਤ ਕਰਦੇ ਹੈ ਵੀ ਵਾਹ ਜੀ ਵੇਖੋ ਇਹਨਾਂ ਤੋਂ ਸਿੱਖਿਆ ਲਓ ਜੀ, ਬੜਾ ਹੀ ਸਾਦਾ ਇਹਨਾਂ ਨੇ ਕੀਤਾ। ਬਾਅਦ 'ਚ ਪਤਾ ਲੱਗਦਾ ਵੀ ਤੁਸੀਂ ਸਾਦਾ ਕਹਿੰਦੇ ਸੀ। ਇੱਕ ਜਗ੍ਹਾ ਮੈਂ ਨਾਂ ਨਹੀਂ ਲੈਣਾ, ਉਹ ਹੈ ਤਾਂ ਬੜੇ ਕੱਟੜ ਸਨ, ਬੜੀ ਰਹਿਤ ਮਰਿਆਦਾ ਰੱਖਣ ਵਾਲੇ ਕਰਨ ਵਾਲੇ। ਉੱਥੇ ਸਾਬਕਾ ਜਥੇਦਾਰ ਗਏ, ਮੌਜੂਦਾ ਜਥੇਦਾਰ ਗਏ, ਸ਼੍ਰੋਮਣੀ ਦੇ ਪ੍ਰਧਾਨ ਗਏ, ਬੜੇ ਬੜੇ ਸੰਤ ਗਏ। ਜਿਸ ਵੇਲੇ ਦਾਸ ਵੀ ਉੱਥੇ ਸੀ, ਬੜੀ ਰਹਿਤ ਮਰਿਆਦਾ ਨਾਲ ਆਨੰਦ ਕਾਰਜ ਹੋ ਗਏ। ਅਤੇ ਜਿਹੜੇ ਜਥੇਦਾਰ ਸਾਧੂ ਮਹਾਤਮਾ ਗੁਰਮੁਖ ਜਨ ਲੰਗਰ ਪਾਣੀ ਛੱਕ ਕੇ ਵਾਪਸ ਆ ਗਏ। ਕੁਝ ਦੇਰ ਬਾਅਦ ਪਿੱਛੋਂ ਫੋਨ ਆਇਆ, ਕਹਿੰਦੇ ਪ੍ਰੋਗਰਾਮ ਤਾਂ ਹੁਣ ਸੀ ਤੁਹਾਡੇ ਵੇਖਣ ਵਾਲਾ, ਉਹਨਾਂ ਦੱਸਣੇ ਸੀ ਜਾਣ ਕੇ। ਕਹਿੰਦੇ ਤੁਸੀਂ ਚਲੇ ਗਏ ਅੱਧ ਵਿੱਚ ਛੱਡ ਕੇ, ਕਹਿੰਦੇ ਹੁਣ ਸੀ ਪ੍ਰੋਗਰਾਮ ਵੇਖਣਾ, ਕਹਿੰਦੇ ਹੁਣ ਦੇਖੋ ਜਰਾ ਕਿਵੇਂ ਕੰਮ ਚੱਲ ਰਿਹਾ ਇੱਥੇ, ਕਿਵੇਂ ਡੀਜੇ ਚੱਲ ਰਹੇ ਆ, ਕਿਵੇਂ ਭੰਗੜੇ ਪੈ ਰਹੇ ਆ ਅਤੇ ਨਾਚ ਕਰਨ ਚੱਲਦਾ, ਦੱਸੋ। ਦੋਵੇਂ ਕੰਮ ਪ੍ਰਵਾਨ ਨੇ। ਇੱਕ ਜਗ੍ਹਾ ਕੋਈ ਬੀਬੀ ਚੜ੍ਹਾਈ ਕਰ ਗਈ ਸੀ, 65 ਸਾਲ ਦੀ ਉਮਰ ਹੋਏਗੀ, ਦਾਸ ਨੇ ਭੋਗ 'ਤੇ ਕੀਰਤਨ ਕਰਨਾ ਸੀ। ਜਦ ਗਏ, ਟੈਂਟ ਲੱਗਾ ਹੋਇਆ, ਬਹਿਰੇ ਲੱਗੇ ਹੋਏ, ਮਠਿਆਈਆਂ, ਪਕੌੜੇ ਔਰ ਛੱਕ ਰਹੀਆਂ ਸੰਗਤਾਂ ਪਾਈ ਹਲੋ ਕੇ। ਮੈਂ ਆਖਿਆ ਸੀ ਤਾਂ ਵਿਆਹ ਵਾਲੇ ਘਰ ਆ ਗਏ, ਵੀ ਜੇ ਕੋਈ ਚੜ੍ਹਾਈ ਕਰ ਗਿਆ ਇਸ ਤਰ੍ਹਾਂ ਤਰੀ ਸੀ ਹੋਣਾ, ਇੱਥੇ ਇੰਨੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਪਤਾ ਕਰੋ ਡਰੈਸ ਇਹੀ ਹੈ, ਪਰ ਬਹਿਰੇ ਲੱਗੇ ਹੋਏ ਵਰਤਾਉਣ ਨੂੰ, ਇੱਕ ਤੋਂ ਇੱਕ ਮਠਿਆਈ, ਇੱਕ ਤੋਂ ਇੱਕ ਪਕੌੜੇ ਛਕੇ ਜਾ ਰਹੇ ਆ।
ਵੀ ਆਪਾਂ ਕਿਸੇ ਵਿਆਹ ਵਾਲੇ ਘਰ ਆ ਗਏ ਹਾਂ, ਪਤਾ ਕੀਤਾ, ਕਹਿੰਦੇ ਇਹੀ ਹੈ। ਮੈਂ ਹੁਣ ਇੱਥੇ ਤੇ ਇਹ ਸ਼ਬਦ ਪੜਾਂਗੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਇੱਥੇ ਤੇ ਇਹੀ ਪੜਾਂਗੇ ਨੇ ਭਾਈ, ਤੁਹਾਨੂੰ ਵਧਾਈਆਂ, ਤੁਹਾਡੀ ਮਾਂ ਮਰਨ ਦੀਆਂ, ਤੁਸੀਂ ਖੁਸ਼ੀਆਂ ਮਨਾ ਰਹੇ ਹੋ, ਇੱਥੇ ਤਾਂ ਵਧਾਈਆਂ ਹੀ ਦੇਣੀਆਂ ਪੈਣਗੀਆਂ। ਆਹ ਸੱਚੀ ਮੁੱਚੀ ਕਈਆਂ ਨੂੰ ਬੜੀ ਖੁਸ਼ੀ ਹੁੰਦੀ ਹੈ, ਜਿਹੜੀਆਂ ਨੂੰਹਾਂ ਚਾਹੁੰਦੀਆਂ ਵੀ ਸੱਸ ਕਦੋਂ ਜਾਏਗੀ, ਕਈਆਂ ਦੇ ਪਿਓ ਦੇ ਜਾਣ ਦੀ ਬੜੀ ਖੁਸ਼ੀ ਹੁੰਦੀ, ਪੁੱਤਾਂ ਦੇ ਸ਼ੁਕਰ ਹੈ ਹੁਣ ਸਾਡੇ ਸਾਥ ਆਇਆ। ਪਰ ਧੰਨ ਉਹ ਹਨ, 100 ਸਾਲ ਦਾ ਵੀ ਕੋਈ ਹੋ ਕੇ ਜਾਵੇ ਪਿਆਰੇ, ਉਹਦਾ ਪਿਆਰ ਬੜਾ ਹੈ। ਅਸੀਂ ਦੁਨੀਆਂ ਦਾ ਵਿਖਾਵਾ ਕਰਦੇ ਹਾਂ, ਦੁਨੀਆਂ ਦੀ ਬੱਲੇ ਬੱਲੇ ਸਾਨੂੰ ਮਿਲਣੀ ਚਾਹੀਦੀ ਹੈ ਪਿਆਰੇ। ਪਤਾ ਨਹੀਂ ਕਿ ਵਿਆਹ ਹੈ ਕਿ ਕਿਸੇ ਕੋਈ ਚਲਾਣਾ ਕਰ ਗਿਆ ਭੋਗ ਪੈਣਾ ਹੈ, ਕੋਈ ਪਤਾ ਹੀ ਨਹੀਂ। ਆਹ ਹਾਲ ਹੈ, ਇੱਕ ਨਹੀਂ ਬਹੁਤ ਹੈ, ਅਸੀਂ ਦੋਵੇਂ ਚੀਜ਼ਾਂ ਇਕੱਠੀਆਂ ਕਰਨੇ, ਮਨਮਤ ਵੀ ਗੁਰਮਤ ਵੀ। ਪਰ ਜਿਹੜੇ ਗੁਰੂ ਕੇ ਸਿੱਖ ਹਨ ਪਿਆਰੇ, ਉਹ ਗੁਰਮਤ ਦੇ ਗੁਰੂ ਨਾਲ ਜੁੜੇ ਨੇ, ਉਹ ਕਿਤੇ ਵੀ ਕਰਨ, ਜੋ ਵੀ ਪ੍ਰੋਗਰਾਮ ਕਰਨਗੇ, ਉੱਥੇ ਨਸ਼ੇ ਆਦਿ ਇਹ ਚੀਜ਼ਾਂ ਬਿਲਕੁਲ ਨਹੀਂ ਵਰਤਦੇ ਪਿਆਰ, ਉਹ ਵੀ ਗੁਰਸਿੱਖ ਹੈਣ ਪਿਆਰੇ, ਕਿਉਂਕਿ ਲੋੜ ਵਿਸ਼ਵਾਸ ਦੀ ਹੈ ਪਿਆਰ। ਜੇ ਸਾਡਾ ਗੁਰੂ 'ਤੇ ਵਿਸ਼ਵਾਸ ਹੋਏਗਾ, ਸਭ ਕਿਰਪਾ ਹੋਏਗੀ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਥੇ ਰਤਵਾੜਾ ਸਾਹਿਬ ਪ੍ਰਕਾਸ਼ ਹੋਇਆ, ਨਗਰ ਕੀਰਤਨ ਵਿੱਚ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਲਾਕੇ ਦੇ ਬਖਸ਼ਾਂ ਕਰਦੇ ਹੋਏ ਇਸ ਸਥਾਨ 'ਤੇ ਆਏ, ਤਾਂ ਇੱਥੇ ਦੀਵਾਨ ਕੀਰਤਨ ਆਪ ਜੀ ਨੂੰ ਯਾਦ ਆ ਜਾਏਗਾ। ਇੱਕ ਮੁਸਲਮਾਨ ਵੀਰ ਕਵੀ ਆਇਆ ਸੀ, ਉਹਨੇ ਇੱਕ ਗੱਲ ਕਹੀ ਸੀ, ਕਹਿਣ ਲੱਗਾ ਕਿ ਮੇਰੀ ਲੜਕੀ ਦਾ ਰਿਸ਼ਤਾ ਆਇਆ, ਉਹ ਲੜਕਾ ਡਾਕਟਰ ਸੀ, ਸਾਰੀ ਗੱਲਬਾਤ ਹੋ ਗਈ, ਤਾਂ ਕਹਿੰਦੇ ਮੈਂ ਇੱਕ ਬੇਨਤੀ ਕੀਤੀ ਕਿ ਮੈਂ ਆਪਣੀ ਲੜਕੀ ਦੇ ਆਨੰਦ ਕਾਰਜ ਕਰਨੇ ਆ। ਉਹ ਮੁਸਲਮਾਨ ਵੀਰ ਕਵੀ ਕਹਿੰਦੇ, ਲੜਕੇ ਵਾਲੇ ਕਹਿੰਦੇ ਨਹੀਂ ਨਿਕਾਹ ਕਰਨਾ ਸੀ, ਕਹਿੰਦੇ ਮੈਂ ਕਿਹਾ ਵੀ ਨਹੀਂ, ਮੈਂ ਤਾਂ ਆਨੰਦ ਕਾਰਜ ਕਰਨੇ। ਉਹ ਚਲੇ ਗਏ, ਕਹਿੰਦੇ ਮੇਰੀ ਘਰਵਾਲੀ ਮੇਰੇ ਨਾਲ ਬਹੁਤ ਗੁੱਸੇ ਹੋਈ, ਇਹੋ ਜਿਹਾ ਲੜਕਾ ਨਹੀਂ ਮਿਲਣਾ, ਡਾਕਟਰ ਲੜਕਾ ਸੀ, ਤੁਸੀਂ ਕੀ ਕੀਤਾ, ਆਪਾਂ ਮੁਸਲਮਾਨ ਹਾਂ, ਨਿਕਾਹ ਕਰ ਦਿੰਦੇ, ਤੁਸੀਂ ਕਵੀ ਦਰਬਾਰ ਜਾਂਦੇ ਹੋ, ਗੁਰਦੁਆਰੇ ਜਾਓ, ਤੁਹਾਨੂੰ ਕਿਹੜਾ ਕੋਈ ਰੋਕਦਾ। ਕਹਿੰਦੇ ਮੈਂ ਕਿਹਾ ਨਹੀਂ, ਮੈਨੂੰ ਬਾਜਾਂ ਵਾਲੇ 'ਤੇ ਭਰੋਸਾ ਹੈ, ਉਹੀ ਲੜਕਾ ਮਿਲੇਗਾ ਸਾਨੂੰ। ਕਹਿੰਦੇ ਤੈਨੂੰ ਕਿਵੇਂ ਭਰੋਸਾ, ਕਹਿੰਦੇ ਮੈਨੂੰ ਭਰੋਸਾ, ਕਹਿੰਦੀ ਨਹੀਂ ਮਿਲਣਾ ਡਾਕਟਰ ਲੜਕਾ। ਜੋ ਉਹਨੇ ਇੱਥੇ ਦੱਸਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ, ਕਹਿੰਦੇ 6 ਮਹੀਨੇ ਬਾਅਦ ਉਹ ਪਰਿਵਾਰ ਆ ਗਿਆ, ਸਾਨੂੰ ਮਨਜ਼ੂਰ ਹੈ, ਅਸੀਂ ਆਨੰਦ ਕਾਰਜ ਕਰਾਂਗੇ, ਸਾਨੂੰ ਐਸੀ ਲੜਕੀ ਨਹੀਂ ਕਿਤੇ ਮਿਲੀ, ਅਤੇ ਜੋ ਕਹੋ ਅਸੀਂ ਤਿਆਰ ਹਾਂ। ਇਹ ਭਰੋਸੇ ਦੀ ਗੱਲ ਹੈ, ਜਾ ਕੇ ਮਨ ਗੁਰ ਕੀ ਪ੍ਰਤੀਤ ਇਸ ਜਨ ਆਵੇ ਹਰ ਪ੍ਰਭ ਜੀ। ਜੇ ਸਾਨੂੰ ਭਰੋਸਾ ਹੋਏਗਾ, ਇੱਕ ਪਾਸੇ ਸੰਸਾਰ ਹੈ, ਇੱਕ ਪਾਸੇ ਗੁਰੂ ਹੈ, ਇੱਕ ਪਾਸਾ ਰੱਖਣਾ ਪੈਣਾ, ਇੱਕ ਪਾਸੇ ਹੋਣਾ ਪੈਣਾ, ਦੋਵੇਂ ਪਾਸੇ ਨਹੀਂ ਚੱਲਦੇ। ਜਿਹਨੇ ਗੁਰੂ ਵਾਲਾ ਪਾਸਾ ਰੱਖ ਲਿਆ ਸਾਰੇ ਪਾਸੇ, ਜਿਹਨੇ ਗੁਰੂ ਦਾ ਪੱਖ ਛੱਡ ਦਿੱਤਾ, ਗੁਰਮਤਿ ਛੱਡ ਦਿੱਤੀ, ਉਹਦਾ ਕੋਈ ਨਹੀਂ ਪਿਆਰ। ਭਾਈ ਛੱਜੂ ਜੀ, ਭਗਤ ਛੱਜੂ ਜੀ ਤੁਰੇ ਜਾ ਰਹੇ, ਇੱਕ ਬੀਬੀ ਆ ਰਹੀ, ਉਹਦੇ ਹੱਥ ਵਿੱਚ ਝਾੜੂ ਹੈ। ਸੋਚਿਆ ਬੀਬੀ ਆ ਰਹੀ, ਮੈਂ ਰਸਤਾ ਛੱਡ ਦਿਆਂ, ਜਿਵੇਂ ਸਾਡੇ ਦੇਸ਼ ਖੱਬੇ ਪਾਸੇ ਚੱਲਦੇ ਆ, ਆਸਟ੍ਰੇਲੀਆ, ਅਫਰੀਕਾ, UK, ਇੱਥੇ ਖੱਬੇ ਪਾਸੇ ਚੱਲਦੇ, ਅਮਰੀਕਾ, ਕੈਨੇਡਾ, ਇਹਨਾਂ ਦੇਸ਼ਾਂ ਵਿੱਚ ਸੱਜੇ ਪਾਸੇ ਚੱਲਦੇ, ਉੱਥੇ ਸਟੇਅਰਿੰਗ ਵੀ ਉਲਟੇ ਪਾਸੇ। ਹਾਂ, ਜਿਸ ਵੇਲੇ ਉਹ ਬੀਬੀ ਅੱਗੋਂ ਆ ਰਹੀ ਸੀ, ਰਸਤਾ ਛੋਟਾ ਸੀ, ਭਾਈ ਛੱਜੂ ਜੀ, ਭਗਤ ਛੱਜੂ ਜੀ ਬਜਾਏ ਖੱਬੇ ਪਾਸੇ ਦੇ ਇੱਕਦਮ ਸੱਜੇ ਹੋ ਗਏ, ਬੀਬੀ ਤਾਂ ਸਹੀ ਪਾਸੇ ਹੋਈ, ਇੱਕਦਮ ਦੂਜੇ ਪਾਸੇ। ਸਾਨੂੰ ਵੀ ਕਈ ਵਾਰ ਭੁਲੇਖਾ ਲੱਗ ਜਾਂਦਾ, ਇੱਕਦਮ ਬੀਬੀ ਨੇ ਦੇਖਿਆ ਉਹ ਦੂਜੇ ਪਾਸੇ ਹੋਈ, ਛੱਜੂ ਜੀ ਇੱਕਦਮ, ਫਿਰ 3-4 ਵਾਰ ਖੱਬੇ ਸੱਜੇ ਇਕੱਠੇ ਹੋ ਗਏ, ਬੀਬੀ ਖੜੀ ਹੋ ਗਈ, ਭਗਤ ਜੀ ਇੱਕ ਪਾਸੇ ਹੋ ਜਾਓ। ਬੀਬੀ ਦਾ ਮਤਲਬ ਸਿਰਫ ਇੰਨਾ ਹੀ ਸੀ ਕਿ ਜਾਂ ਖੱਬੇ ਹੋ ਜਾਓ ਜਾਂ ਸੱਜੇ ਹੋ ਜਾਓ, ਪਰ ਜਿਹੜੇ ਰੱਬ ਦੇ ਪਿਆਰੇ ਆ, ਪਿਆਰੇ ਨੇ ਨਾ, ਹਰ ਚੀਜ਼ ਤੋਂ, ਹਰ ਬਚਨ ਤੋਂ ਸਿੱਖਿਆ ਲੈ ਲੈਂਦੇ ਆ। ਜਿਹਨੇ ਨਹੀਂ ਲੈਣੀ ਉਹ ਤਾਂ ਕਿਤੋਂ ਨਹੀਂ ਲੈਂਦਾ,
ਛੱਜੂ ਭਗਤ ਨੇ ਸਿਰ ਝੁਕਾ ਦਿੱਤਾ, ਬੀਬੀ ਤੂੰ ਤਨ ਹੈ, ਮੈਂ ਦੋਵੇਂ ਪਾਸੇ ਰੱਖਣੇ ਚਾਹੁੰਦਾ ਸੀ, ਅੱਜ ਮੈਨੂੰ ਪਤਾ ਲੱਗਾ ਕਿ ਇੱਕ ਪਾਸਾ ਰੱਖਣਾ, ਮੈਂ ਰੱਬ ਵਾਲਾ ਪਾਸਾ ਰੱਖ ਰਿਹਾ, ਰੱਬ ਵਾਲਾ ਪਾਸਾ ਰੱਖ ਰਿਹਾ, ਦੂਜਾ ਪਾਸਾ ਛੱਡੋ, ਦੂਜਾ ਪਾਸਾ ਤੇ ਆਪਣੇ ਸਿਰ ਤੇ ਹੋ ਜਾਣਾ ਪਿਆਰੇ। ਬੁੱਲੇ ਸ਼ਾਹ ਆਪਣੇ ਮੁਰਸ਼ਦ ਕੋਲ ਗਿਆ, ਇਹਦਾ ਮੁਰਸ਼ਦ ਰਾਹੀਂ ਸੀ, ਤੇ ਆ ਗੱਠਿਆਂ ਦੀ ਪੌਦ ਪੁੱਟ ਰਿਹਾ ਸੀ, ਆ ਕਿਤੇ ਗੰਢੇ ਕਹਿੰਦੇ, ਪਿਆਜ਼ ਕਹਿੰਦੇ, ਗੱਠੇ ਕਹਿੰਦੇ, ਤੇ ਉਹ ਐ ਪੁੱਟ ਪੁੱਟ ਕੇ ਨਾ ਇੱਕ ਪਾਸੇ ਤੇ ਦੂਜੇ ਪਾਸੇ ਲਾ ਰਿਹਾ ਸੀ, ਤੇ ਕਹਿੰਦੇ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ, ਬਸ ਇੱਕ ਪਾਸੇ ਪੁੱਟ ਲੈ ਮਨ ਨੂੰ ਤੇ ਇੱਕ ਪਾਸੇ ਲਾ ਦੇ, ਬਸ ਜੋੜ ਦੇ ਵਿਚਾਲੇ ਜੇ ਨਾ ਰਹੋ, ਦੋਵੇਂ ਪਾਸੇ ਨਾ ਰੱਖ। ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਇੱਧਰੋਂ ਲਾਉਣਾ। ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕੀ ਕਾਜ ਰਾਸ। ਭਗਤ ਛੱਜੂ ਜੀ ਨੇ ਸਿਰ ਝੁਕਾ ਦਿੱਤਾ, ਮੈਂ ਇੱਕ ਪਾਸੇ ਹੋਣਾ। ਪਿਆਰੇ ਸਿੱਖਿਆ ਲੈ ਲਈ ਬੀਬੀ ਤੂੰ। ਕੋਈ ਫਕੀਰ ਦੁੱਧ ਲੈਣ ਗਿਆ, ਗਵਾਲਾ ਦੁੱਧ ਵੇਚ ਰਿਹਾ, ਲੈਣ ਲੱਗੀ ਹੋਈ ਗਾਹਕਾਂ ਦੀ, ਪਹਿਲਾਂ ਪੈਸੇ ਲੈਂਦਾ ਨਾਪ ਕੇ ਦੁੱਧ ਪਾਉਂਦਾ, ਫਕੀਰ ਵੀ ਲੈਣ ਵਿੱਚ ਖੜਾ ਹੋ ਗਿਆ। ਤਾਂ ਇੰਨੇ ਨੂੰ ਇੱਕ ਆਇਆ, ਉਹ ਲੈਣ ਵਿੱਚ ਖੜਾ ਨਹੀਂ ਹੋਇਆ, ਸਿੱਧਾ ਅੱਗੇ ਚਲਾ ਗਿਆ, ਗਵਾਲੇ ਦੇ ਅੱਗੇ ਬਰਤਨ ਕਰ ਦਿੱਤਾ, ਉਹਨੇ ਪੈਸਾ ਨਹੀਂ ਪੁੱਛਿਆ, ਉਹਦਾ ਬਰਤਨ ਭਰ ਦਿੱਤਾ, ਉਹ ਚਲਾ ਗਿਆ। ਫਕੀਰ ਲੈਣ 'ਚੋਂ ਨਿਕਲ ਕੇ ਜਾ ਕੇ ਗਵਾਲੇ ਦਾ ਹੱਥ ਫੜ ਲਿਆ, ਗਵਾਲੇ ਆਹ ਲੈਣ ਲੱਗੀ ਹੋਈ ਹੈ, ਪਹਿਲਾਂ ਤੂੰ ਪੈਸੇ ਲੈਂਦਾ ਫਿਰ ਨਾਪ ਕੇ ਦੁੱਧ ਪਾਉਂਦਾ, ਆਹ ਤੇਰਾ ਕੀ ਲੱਗਦਾ, ਨਾ ਲੈਣ ਵਿੱਚ ਖੜਾ ਹੋਇਆ, ਨਾ ਉਹਨੇ ਪੈਸਾ ਦਿੱਤਾ, ਨਾ ਉਹਨੇ ਮੰਗਿਆ, ਨਾ ਤੂੰ ਮੰਗਿਆ, ਉਹਨੇ ਬਰਤਨ ਅੱਗੇ ਕਰ ਦਿੱਤਾ, ਤੂੰ ਭਰ ਦਿੱਤਾ, ਮੈਨੂੰ ਸਮਝਾ। ਉਸ ਗਵਾਲੇ ਨੇ ਕਿਹਾ ਫਕੀਰ ਸਾਈਂ ਇਹ ਮੇਰਾ ਮਿੱਤਰ ਹੈ ਅਤੇ ਮਿੱਤਰ ਦੇ ਨਾਲ ਹਿਸਾਬ ਨਹੀਂ ਹੁੰਦਾ, ਕਦੇ ਮਿੱਤਰ ਨਾਲ ਗਿਣਤੀਆਂ ਮਿਣਤੀਆਂ ਨਹੀਂ ਹੁੰਦੀਆਂ। ਫਕੀਰ ਨੇ ਸਿਰ ਝੁਕਾ ਦਿੱਤਾ, ਹੱਥ 'ਚ ਫੜੀ ਹੋਈ ਤਸਵੀਰ ਮਾਲਾ ਸੁੱਟ ਦਿੱਤੀ, ਅੱਲਾ ਤਾਲਾ ਮੈਂ ਤੇ ਰੋਜ਼ ਕਹਿੰਦਾ ਸੀ, ਅੱਲਾ ਤਾਲਾ ਮੈਂ ਤੇਰੇ ਨਾਮ ਦੀਆਂ ਇੰਨੀਆਂ ਮਾਲਾ ਫੇਰੀਆਂ ਜੀ, ਮੈਂ ਇੰਨੇ ਘੰਟੇ ਤਪੱਸਿਆ ਕੀਤੀ ਆ, ਅੱਜ ਮੈਨੂੰ ਪਤਾ ਲੱਗਾ। ਸਿੱਖਿਆ ਲੈ ਲਈ ਨਾ, ਆਸ਼ੀ ਵੀ ਕਈ ਵਾਰ ਗਿਣਤੀਆਂ ਮਿਣਤੀਆਂ ਕਰਨੇ ਆ, ਜਦੋਂ ਗੁਰੂ ਨਾਲ ਪਿਆਰ ਸਾਡਾ ਹੋ ਜਾਏਗਾ ਸੱਚਾ, ਉਸ ਵੇਲੇ ਗਿਣਤੀਆਂ ਮਿਣਤੀਆਂ ਖਤਮ ਹੋ ਜਾਣਗੀਆਂ, ਉਸ ਵੇਲੇ ਤਾਂ ਆਖਾਂ ਜੀਵਾਂ ਵਿਸਰੇ ਮਰ ਜਾਓ, ਸਰੀਰ ਕਰਕੇ ਸੁੱਤਾ ਹੋਏਗਾ, ਅੰਦਰ ਨਾਮ ਚੱਲ ਰਿਹਾ ਹੈ, ਇੱਕ ਖਿਨ ਵੀ ਨਹੀਂ ਵਿਸਾਰ ਸਕਦਾ ਪਿਆਰ। ਪਿੰਨੀ ਰਹਿਣੜੀਏ ਚਾਮਕਣ ਤਾਰੇ, ਜਾਗਣ ਸੰਜਣਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ, ਨਾਮ ਸਿਮਰੇ ਅੰਧ ਨੂੰ ਚਰਨ ਕਮਲ ਧਿਆਨ ਹਿਰਦੈ, ਪ੍ਰਭ ਬਿਸਰ ਨਾਹੀਂ ਇੱਕ ਖਿਨ, ਇੱਕ ਖਿਨ ਵੀ ਨਹੀਂ ਉਹ ਵਿਸਾਰ ਦੇ ਪਿਆ। ਸਿੱਖਿਆ ਲੈ ਲਈਏ ਨਾ। ਸੁਕਰਾਤ ਸਮੁੰਦਰ ਦੇ ਕੰਢੇ ਤੁਰਿਆ ਜਾਂਦਾ, ਅੱਗੇ ਇੱਕ ਬੱਚਾ ਰੋ ਰਿਹਾ, ਉਹਦੇ ਹੱਥ ਵਿੱਚ ਕਟੋਰਾ ਹੈ, ਕਿਉਂ ਕਿਉਂ ਕਾਕਾ ਰੋਣਾ ਕਿਉਂ ਹੈ, ਕਹਿੰਦਾ ਮੈਂ ਆ ਸਮੁੰਦਰ ਕਟੋਰੇ ਵਿੱਚ ਪਾਉਣਾ, ਕਿਉਂਕਿ ਬੱਚਿਆਂ ਦੀ ਸ਼ਰਤ ਪੂਰੀ ਹੋਣੀ ਬੜੀ ਔਖੀ ਹੈ। ਉਹ ਕਈ ਵਾਰ ਅਸੀਂ ਸੁਣਦੇ ਅਕਬਰ ਦੇ ਬੀਰਬਲ ਦੀਆਂ ਗੱਲਾਂ, ਉਹ ਬੀਰਬਲ ਨੇ ਕਿਹਾ ਵੀ ਜਿਹੜਾ ਬੱਚਾ ਨਾ ਇਹਦੀ ਜਿੱਦ ਨਹੀਂ ਪੂਰੀ ਕੀਤੀ ਜਾਂਦੀ, ਕਹਿੰਦੇ ਕਿਉਂ ਨਹੀਂ ਕੀਤੀ ਜਾਂਦੀ, ਜੋ ਬੱਚਾ ਕਰੇ ਉਹੀ ਕਰ ਦੇਈਦਾ। ਬੀਰਬਲ ਕਹਿੰਦਾ ਚੰਗਾ ਜੀ ਮੈਂ ਫਿਰ ਬੱਚਾ ਬਣ ਜਾਂਦਾ, ਤੁਸੀਂ ਡੈਡੀ ਬਣ ਜਾਓ ਫਿਰ। ਕਹਿੰਦੇ ਠੀਕ ਹੈ। ਬੀਰਬਲ ਨੇ ਉਹ ਕੀਤਾ, ਦੱਸ ਬੇਟਾ ਕੀ ਚਾਹੀਦਾ, ਕਹਿੰਦਾ ਜੀ ਕੁੱਜੀ ਚਾਹੀਦੀ ਹੈ, ਉਸ ਵੇਲੇ ਕੁੱਜੀ ਆ ਗਈ ਮਿੱਟੀ ਦੀ। ਫਿਰ ਊਂ ਕੀਤਾ, ਦੱਸ ਬੇਟਾ ਕੀ ਚਾਹੀਦਾ, ਕਹਿੰਦਾ ਹਾਥੀ ਚਾਹੀਦਾ, ਹਾਥੀ ਆ ਗਿਆ। ਫਿਰ ਊਂ ਕੀਤਾ, ਕਹਿੰਦੇ ਬੇਟਾ ਕੀ ਚਾਹੀਦਾ, ਕਹਿੰਦਾ ਹਾਥੀ ਕੁੱਜੀ 'ਚ ਪਾਉਣਾ, ਲੈ ਹੁਣ ਪਾ, ਹੁਣ ਹਾਥੀ ਕੁੱਜੀ 'ਚ ਕਿੱਥੋਂ ਪਾਏਗਾ, ਨਹੀਂ ਬੱਚਿਆਂ ਦਾ ਖਿਆਲ ਆਪਣਾ। ਅਰਦਾਸ ਇੱਕ ਵਾਰ ਯੂਪੀ ਗਿਆ, ਅੱਜ ਸਾਡਾ ਇੱਕ ਘਰ ਦਾ ਬੱਚਾ ਅਮਨਪ੍ਰੀਤ ਸਿੰਘ ਛੋਟਾ ਜਿਹਾ ਸੀ, ਰਾਤ ਦਾ ਟਾਈਮ ਰੋ ਰਿਹਾ ਵਿਹੜੇ 'ਚ। ਮੈਂ ਕਿਹਾ ਵੀ ਕੀ ਗੱਲ ਹੈ, ਛੋਟਾ ਜਿਹਾ ਸੀ, ਮੈਂ ਕਿਹਾ ਵੀ ਦੱਸ ਕੀ ਗੱਲ ਹੈ। ਉੱਪਰ ਚੰਦ ਦੇਸ ਰਿਹਾ ਸੀ, ਹੱਥ ਕਰਕੇ ਕਹਿੰਦਾ ਮੈਨੂੰ ਚੰਦ ਲਿਆ ਕੇ ਦਿਓ, ਮੈਂ ਇਹਦੇ ਨਾਲ ਖੇਡਣਾ। ਲੈ ਮੈਂ, ਤੂੰ ਤਾਂ ਬੀਰਬਲ ਨੂੰ ਪਿੱਛੇ ਛੱਡ ਗਿਆ,
ਬੀਰਬਲ ਤੇ ਜਾਂਦਾ ਸੀ ਹਾਥੀ ਕੁੱਜੀ ਚ ਪਾਉਣਾ, ਤੂੰ ਆਂਦਾ ਮੈਨੂੰ ਚੰਦ ਲਿਆ, ਉਹਨੇ ਵੇਖਿਆ ਏਡਾ ਕੁ ਚੰਦ ਹੈ ਤੇ ਮੈਂ ਖੇਡਣਾ ਭਾਈ, ਮੈਨੂੰ ਲਿਆ ਕੇ ਦਿਓ। ਆਹ ਹਾਲ ਹੈ। ਬੱਚਾ ਕਹਿੰਦਾ ਮੈਂ ਸਮੁੰਦਰ ਕਟੋਰੇ ਵਿੱਚ ਪਾਉਣਾ ਹੈ। ਸੁਕਰਾਤ ਕਹਿਣ ਲੱਗਾ ਬੇਟਾ ਤੇਰਾ ਕਟੋਰਾ ਤੇਰਾ ਬਰਤਨ ਬਹੁਤ ਛੋਟਾ ਜਿਹਾ, ਸਮੁੰਦਰ ਬਹੁਤ ਵੱਡਾ ਹੈ, ਸਮੁੰਦਰ ਕਟੋਰੇ ਵਿੱਚ ਨਹੀਂ ਪੈ ਸਕਦਾ। ਉਹ ਬੱਚਾ ਕਹਿੰਦਾ ਅੱਛਾ, ਸਮੁੰਦਰ ਕਟੋਰੇ ਵਿੱਚ ਨਹੀਂ ਪੈ ਸਕਦਾ। ਉਹਨੇ ਵਗਾ ਕੇ ਕਟੋਰਾ ਸਮੁੰਦਰ ਵਿੱਚ ਮਾਰਿਆ। ਕਹਿਣ ਲੱਗਾ ਜੇ ਸਮੁੰਦਰ ਕਟੋਰੇ ਵਿੱਚ ਨਹੀਂ ਪੈ ਸਕਦਾ ਤੇ ਕਟੋਰਾ ਤਾਂ ਸਮੁੰਦਰ ਵਿੱਚ ਪੈ ਸਕਦਾ ਨਾ। ਸੁਕਰਾਤ ਨੇ ਸਿਰ ਝੁਕਾ ਦਿੱਤਾ। ਅੱਜ ਸਮਝ ਆਈ ਹੈ, ਆ ਜਿਹੜੀ ਪ੍ਰਾਪਤੀ ਆਪਾਂ ਕਹਿੰਦੇ ਹਾਂ ਨਾ, ਇਹਨੂੰ ਸਮਝਣ ਦੀ ਲੋੜ ਹੈ। ਪ੍ਰਾਪਤੀ ਕੀ ਹੈ? ਜਿੱਥੇ ਮੈਂ ਮੇਰੀ ਖਤਮ ਹੋ ਜਾਂਦੀ ਹੈ, ਕਟੋਰੇ ਨੇ ਸਮੁੰਦਰ ਚ ਪੈਣਾ, ਮੈਂ ਮੇਰੀ ਨੇ ਤੂੰ ਵਿੱਚ ਲੀਨ ਹੋਣਾ। ਜਬ ਹਮ ਹੋਤੇ ਤਬ ਤੂੰ ਨਾਹੀਂ, ਆਪ ਤੂੰ ਹੀ ਮੈਂ ਨਾਹੀਂ। ਐਸਾ ਜੀਵਨ ਹੈ ਪਿਆਰੇ। ਮੈਂ ਬੇਨਤੀ ਕਰ ਰਿਹਾ ਸੀ, ਇੱਕ ਮਨਮਤ ਹੈ, ਇੱਕ ਗੁਰਮਤ ਹੈ, ਇੱਕ ਪਾਸੇ ਹੋਣਾ ਪੈਣਾ। ਜਿਹੜੇ ਗੁਰੂ ਕੇ ਸਿੱਖ ਹਨ ਪਿਆਰਿਓ, ਉਹ ਗੁਰਮਤ ਦੇ ਧਾਰਨੀ ਹਨ, ਇੱਕ ਪਾਸੇ ਨੇ। ਤਾਂ ਹੀ ਮੇਰੇ ਸਾਹਿਬ ਕਹਿੰਦੇ ਗੁਰ ਕੀ ਮਤ ਤੂੰ ਲਿਹੇ ਐਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਲਿਹੇ ਐਨੇ ਗੁਰ ਕੀ ਮਤ, ਭਗਤ ਬਨਾਮ ਬਹੁ ਡੂਬੇ ਸਿਆਣੇ। ਬੜੇ ਬੜੇ ਇੱਥੇ ਡੁੱਬ ਗਏ। ਗੁਰ ਦੀ ਮਤ ਧਾਰਨ ਕਰ, ਸੁਣ ਕੇ ਮਨ ਮੰਨ ਕੇ ਕਮਾ ਬਚਨਾਂ ਨੂੰ ਪਿਆਰਿਆ। ਮੇਰੇ ਦਸਵੇਂ ਪਾਤਸ਼ਾਹ ਕਹਿੰਦੇ ਆ ਤੀਸਰੇ ਪਤਾਸ਼ਿਆਂ ਵਰਗੇ, ਇਹ ਘੁਲ ਗਏ। ਕਿਉਂ? ਇਸੇ ਤਰ੍ਹਾਂ ਮੇਰੇ ਸਤਿਗੁਰ ਕਹਿੰਦੇ ਇੱਕ ਤਾਂ ਭਾਈ ਪੱਥਰਾਂ ਵਰਗੇ ਜਿਹਨਾਂ ਚਿੱਤ ਕਠੋਰ, ਇੱਕ ਮਿੱਟੀ ਦੇ ਢੇਲੇ ਵਰਗੇ ਸੰਗਤ ਵਿੱਚ ਬੈਠੇ ਹੈ, ਅਸਰ ਹੈ ਬਾਹਰ ਨਿਕਲੇ ਉਹੀ ਹਾਲ, ਪਤਾਸ਼ਿਆਂ ਵਰਗੇ ਜਿਨ੍ਹਾਂ ਨੇ ਮੈਂ ਮੇਰੀ ਖਤਮ ਕਰ ਲਈ, ਗੁਰੂ ਬਚਨਾਂ ਦੀ ਕਮਾਈ ਕਰ ਲਈ, ਸੁਣ ਕੇ ਮੰਨਿਆ, ਫਲ ਹੈ ਬਹੁਤ ਵੱਡਾ। ਤਾਂ ਹੀ ਮੇਰੇ ਸਤਿਗੁਰ ਕਹਿੰਦੇ ਨੇ ਕਬੀਰ ਏਕ ਕਰੀ ਆਦੀ ਕਰੀ ਆਦੀ ਹੂੰ ਤੇ ਆਦਿ, ਭਗਤਨ ਛੇਤੀ ਗੋਸ਼ਟ ਜੋ ਕੀਨੇ ਸੋਲਾ। ਆ ਦੁਨੀਆਂ ਦੇ ਜਿੰਨੇ ਕੰਮ ਨੇ ਨਾ, ਤਿੰਨ ਚੀਜ਼ਾਂ ਇਹਦੇ ਵਿੱਚ ਦੁਖਦਾਇਕ ਹਨ, ਇੱਕ ਆਸਾ, ਇੱਕ ਤ੍ਰਿਸ਼ਨਾ, ਇੱਕ ਚਿੰਤਾ। ਕਿਸੇ ਵੀ ਦੇਸ਼ ਵਿੱਚ ਚਲੇ ਜਾਓ, ਆਸ ਹੈ ਆ ਮਿਲੇਗਾ, ਮਿਲ ਗਿਆ ਤ੍ਰਿਸ਼ਨਾ, ਤ੍ਰਿਸ਼ਨਾ ਦੇ ਭਾਂਬਣ ਮਾ ਕੇ ਨਾ ਮਿਲਿਆ ਚਿੰਤਾ ਲੱਗ ਗਈ। ਆਸਾ ਤ੍ਰਿਸ਼ਨਾ ਚਿੰਤਾ ਦੇ ਵਿੱਚ ਸੰਸਾਰ ਦੁਖੀ ਹੈ ਪਿਆਰੇ। ਮੇਰੇ ਸਤਿਗੁਰ ਕਹਿੰਦੇ ਆਹ ਕੰਮ ਕਰ ਲਓ ਤੁਸੀਂ, ਇਹਦੇ 'ਚ ਲਾਭ ਹੀ ਲਾਭ ਜੇ, ਚਾਹੇ ਸਤਯੁਗ ਹੈ, ਤ੍ਰੇਤਾ ਹੈ, ਦੁਆਪਰ ਹੈ, ਕਲਯੁਗ ਹੈ, ਕਿਸੇ ਨੂੰ ਘਾਟਾ ਪਿਆ ਹੀ ਨਹੀਂ ਪਿਆ। ਕਿਸੇ ਚੋਰ ਦੀ ਮਾਂ ਨੇ ਕਿਹਾ ਪੁੱਤਰ ਬੇਟਾ
ਆ ਜਿਹੜੇ ਸਤਸੰਗ ਘਰ ਬਣੇ ਨੇ, ਧਰਮਸ਼ਾਲਾ ਬਣੀਆਂ, ਇਹਦੇ ਨੇੜੇ ਦੀ ਨਾ ਲੰਘੀ। ਇਸ ਤੇਰੀ ਕਿਰਤ ਦੀ ਸਾਡੇ ਕੰਮ ਦੀ ਨਿੰਦਿਆ ਕਰਦੇ ਆ, ਚੋਰਾਂ ਨੂੰ ਮਾੜਾ ਕਹਿੰਦੇ ਆ, ਇਹਨਾਂ ਦੀ ਗੱਲ ਨਹੀਂ ਸੁਣਨੀ, ਭੁੱਲ ਕੇ ਨਾ ਜਾਈ ਕਿਤੇ। ਇਹ ਹੁਣ ਚੋਰੀ ਕਰਕੇ ਆ ਰਿਹਾ ਸੀ, ਰਸਤਾ ਹੋਰ ਹੈ ਨਹੀਂ ਸੀ। ਧਰਮਸ਼ਾਲਾ ਦੇ ਕੋਲ ਲੰਘਣ ਲੱਗਾ, ਇਹਦੇ ਪੈਰ 'ਚ ਕੰਡਾ ਚੁੱਭ ਗਿਆ। ਹੁਣ ਇਹਨੇ ਕੰਡਾ ਕੱਢਣਾ ਸੀ, ਇਸ ਤੋਂ ਪਹਿਲਾਂ ਇਹਨੇ ਕੰਨਾਂ 'ਚ ਉਂਗਲਾਂ ਦੇ ਲਈਆਂ ਸੀ ਵੀ ਮਾਂ ਨੇ ਕਹਿ ਸੁਣੀ ਨਾ, ਕੰਨਾਂ 'ਚ ਉਂਗਲੀਆਂ ਦਿੱਤੀਆਂ ਹੋਈਆਂ, ਕੰਡਾ ਚੁੱਭਾ। ਅਤੇ ਜਿਸ ਵੇਲੇ ਹੱਥ ਭਾਵ ਇਹ ਉਂਗਲ ਕੰਨ 'ਚੋਂ ਕੱਢ ਕੇ ਅਤੇ ਪੈਰ 'ਚੋਂ ਕੰਡਾ ਕੱਢਣ ਲੱਗਾ, ਉਨੇ ਚਿਰ ਨੂੰ ਅੰਦਰੋਂ ਆਵਾਜ਼ ਆਈ ਵੀ ਜਿਹੜੇ ਦੇਵਤੇ ਹੁੰਦੇ ਹੈ ਇਹਨਾਂ ਦਾ ਪਰਛਾਵਾਂ ਨਹੀਂ ਹੁੰਦਾ ਅਤੇ ਇਹ ਅੱਖ ਨਹੀਂ ਚਮਕਦੇ। ਫਟਾਫਟ ਫਿਰ ਕੰਨ 'ਚੋਂ ਉਂਗਲ ਦੇ। ਖੈਰ ਚੋਰੀ ਰਾਜੇ ਦੀ ਹੋਈ ਸੀ, ਕਿਹੜਾ ਚੋਰ ਪਿਆ, ਸੀਆਈਡੀ ਜਿਹੜੀ ਲਾ ਦਿੱਤੀ। ਇੱਕ ਫੱਫੇ ਕੁੱਟਣ ਸੀ, ਉਹਨੂੰ ਕਿਹਾ ਵੀ ਤੂੰ ਲੱਭ, ਤੂੰ ਵੀ ਵੱਡੇ ਵੱਡੇ ਲੱਭ ਲੈਂਦੀ ਹੈ। ਉਹਨੇ ਦੇਖਿਆ ਮਾਂ ਪੁੱਤਰ ਚੰਗਾ ਖਾਂਦੇ ਚੰਗਾ ਪਾਉਂਦੇ ਕੰਮ ਕਰਦੇ ਨੇ, ਸਭ ਇੱਥੇ ਹੈ। ਫੜ ਲਿਆ ਉਹਨੇ, ਉਹਨੂੰ ਕੁੱਟਿਆ ਮਾਰਿਆ, ਮੰਨਿਆ ਨਹੀਂ ਵੀ ਮੈਂ ਨਹੀਂ ਕੀਤੀ। ਉਹਨੂੰ ਕਹਿੰਦੇ ਤੂੰ ਕਹਿੰਦੀ ਵੀ ਇਹਨੇ ਕੀਤੀ, ਤੇ ਮੰਨਦਾ ਹੀ ਨਹੀਂ, ਕਿਉਂਕਿ ਕਈ ਬੜੇ ਪੱਕੇ ਹੁੰਦੇ ਆ। ਉਹ ਕਹਿੰਦੀ ਵੀ ਮੈਂ ਮਨਾਉਂਦੀ ਹਾਂ। ਰਾਤ ਨੂੰ ਜਿਹੜੇ ਅੰਦਰ ਬੰਦ ਸੀ ਨਾ, ਕਹਿੰਦੀ ਤੁਸੀਂ ਇਉਂ ਕਰਿਓ ਵੀ ਉਹ ਜਿਹੜੇ ਤਾਲੇ ਨੇ ਖੋਲ੍ਹ ਦਿਓ ਜੀ। ਇਹਨੇ ਕੀ ਕੀਤਾ, ਸਿਰ 'ਤੇ ਕੋਈ ਚੀਜ਼ ਰੱਖੀ, ਉਹ ਜਿਵੇਂ ਲਾਟ ਬਣ ਰਹੀ ਹੈ, ਬਾਹਾਂ ਹੋਰ ਦੋ ਲਾ ਲਈਆਂ, ਦੇਵੀ ਜੀ ਬਣ ਕੇ ਆ ਗਈ, ਐਂ ਕਰੀ ਜਾਂਦੀ ਹੈ, ਸਾਰੇ ਲੋਕ ਖੁੱਲ੍ਹ ਗਏ। ਇਹਨੇ ਸਮਝਿਆ ਦੇਵੀ ਆਈ ਹੈ। ਆ ਬਹੁਤ ਮੰਨਦੇ ਆ, ਕਈ ਕੋਈ ਪੀਰ ਨੂੰ ਮੰਨਦਾ, ਕੋਈ ਦੇਵੀ ਨੂੰ ਮੰਨਦਾ, ਰੱਬ ਨੂੰ ਤਾਂ ਵਿਰਲੇ ਹੀ ਮੰਨਦੇ ਆ। ਇਹਨੇ ਟੇਕਿਆ ਮੱਥਾ, ਕਹਿਣ ਲੱਗੀ ਤੇਰੇ 'ਤੇ ਬੜਾ ਤਸ਼ੱਦਦ ਹੋਇਆ, ਤੈਨੂੰ ਬੜਾ ਕੁੱਟਿਆ ਮਾਰਿਆ, ਮੈਂ ਆਈ ਹਾਂ ਅਤੇ ਤੈਨੂੰ ਚੋਰੀ ਨਹੀਂ ਸੀ ਕਰਨੀ ਚਾਹੀਦੀ, ਤੂੰ ਚੋਰੀ ਨਹੀਂ ਸੀ ਕਰਨੀ, ਹੈਂ ਦੱਸ ਕਿਉਂ ਕੀਤੀ ਚੋਰੀ। ਇਹਨੇ ਸੋਚਿਆ ਮੈਂ ਦੱਸ ਦੇਣਾ ਦੇਵੀ ਨੂੰ ਵੀ ਮੈਂ ਕੀਤੀ ਹੈ। ਇੱਕਦਮ ਦੇਖਿਆ ਵੀ ਇਹਦਾ ਪਰਛਾਵਾਂ ਵੀ ਅੱਖਾਂ ਵਿੱਚ ਮੱਕਦੀ ਹੈ। ਬਾਹਰਲੇ ਪਾਸੇ ਨਾਲ ਸੀ ਵੀ ਤੁਸੀਂ ਵੀ ਦੇਖਿਓ ਇਹ ਕਿਵੇਂ ਬੋਲਦਾ। ਪਹਿਲਾਂ ਲੱਗਾ ਦੱਸਣ, ਇੱਕਦਮ ਇਹਨੇ ਦੇਖ ਲਿਆ ਵੀ ਨਾ ਪਰਛਾਵਾਂ ਇਹ ਭਾਵ ਇਹਦਾ ਪਰਛਾਵਾਂ ਵੀ ਹੈ। ਮੈਂ ਤਾਂ ਸੁਣਿਆ ਸੀ ਇਹਦਾ ਪਰਛਾਵਾਂ ਨਹੀਂ ਅੱਖਾਂ ਨਹੀਂ ਚਮਕਦੇ, ਇਹਦਾ ਪਰਛਾਵਾਂ ਵੀ ਅੱਖਾਂ ਵਿੱਚ ਚਮਕਦੇ ਤਾਂ ਧੁੱਖ ਹੈ। ਕਹਿਣ ਲੱਗਾ ਦੇਵੀ ਮਾਤਾ ਤੂੰ ਤਾਂ ਜਾਣਨੀ ਹੈ ਅਤੇ ਮੈਂ ਮੇਰਾ ਕੋਈ ਗੁਨਾਹ ਨਹੀਂ, ਮੈਂ ਤਾਂ ਉਹੀ ਗਰੀਬ ਮਾਰਿਆ ਜਾਣ ਲਿਆ। ਛੁੱਟ ਗਿਆ, ਘਰ ਆ ਕੇ ਮਾਂ ਨੂੰ ਕਹਿੰਦਾ ਤੂੰ ਕਹਿੰਦੀ ਸੈਂ ਨਾ ਜਾ, ਇੱਕ ਬਚਨ ਨੇ ਮੇਰੀ ਜਾਨ ਬਚਾ ਦਿੱਤੀ ਹੈ। ਜੋ ਕਹਿੰਦੀ ਸੋ ਲਾਭ, ਇਹ 'ਚ ਘਾਟਾ ਨਹੀਂ ਕਿਸੇ ਨੂੰ। ਸੰਤ ਦਲੀਪ ਸਿੰਘ ਹੁੰਦੇ ਉਹ ਇੱਕ ਸਾਖੀ ਸੁਣਾਇਆ ਕਰਦੇ, ਕਹਿੰਦੇ ਇੱਕ ਸ਼ੇਠ ਸੀ ਅਤੇ ਉਹਦੇ ਬੱਚੇ ਕਹਿਣ ਵੀ ਸਾਨੂੰ ਪੈਸਾ ਦੇ, ਹੁੰਦਾ ਵੀ ਪੈਸਾ ਲਈਏ ਆਪਣੀਆਂ ਮਨ ਮਰਜ਼ੀਆਂ ਕਰੀਏ। ਉਹਨੇ ਕਿਹਾ ਉਹ ਮਸਾਂ ਕਮਾਇਆ ਕਰਿਆ ਹੈ, ਤੁਸੀਂ ਕੋਈ ਗੱਲ ਨਹੀਂ ਤੁਹਾਨੂੰ ਹੀ ਮਿਲਣਾ, ਪਰ ਨਹੀਂ। ਉਹ ਸੇੜ ਜਾਂਦਾ ਸੀ ਕਿਸੇ ਨਾਈ ਕੋਲ ਜਾਮਦ ਕਰਾਉਣ। ਉਹਨਾਂ ਨੇ ਕੀ ਕੀਤਾ ਵੀ ਨਾਈ ਨੂੰ ਕਿਹਾ ਵੀ ਤੇਰੇ ਕੋਲ ਆਉਂਦਾ ਅਤੇ ਤੂੰ ਉਹ ਜਦੋਂ ਥੱਲੇ ਉਸਤਰੇ ਨਾਲ ਕੰਮ ਕਰਨਾ ਅਤੇ ਥੋੜ੍ਹਾ ਜਿਹਾ ਸ਼ਾਹ ਰੱਗ 'ਤੇ ਫੇਰ ਦੇਈਂ, ਹਜ਼ਾਰ ਰੁਪਇਆ ਲੈ ਲਈ, ਉਸ ਵੇਲੇ ਲੱਖਾਂ ਵਰਗਾ ਸੀ, ਆ 500 ਲੈ ਲੈ, 500 ਤੈਨੂੰ ਫੇਰ ਦੇ ਦਿਆਂਗੇ। ਅਸੀਂ ਕੇਸ ਕਰਨਾ, ਅਸੀਂ ਕਹਿਣਾ ਤੂੰ ਕਈ ਭੁਲੇਖੇ ਨਾ ਲੱਗ ਗਏ, ਗੱਲ ਖਤਮ ਹੈ ਅਤੇ ਸਾਡੇ ਪਿਓ ਦਾ ਲਾਲੇ ਦਾ ਕੰਮ ਕਰਦੇ। ਇਹ ਜਿਹੜਾ ਸ਼ੇਰ ਸੀ ਇਹ ਕਿਤੇ ਜਾਂਦਾ ਜਾਂਦਾ ਕਿਸੇ ਰੱਬ ਦੇ ਪਿਆਦੇ ਆਸ਼ਰਮ 'ਤੇ ਕਿਤੇ ਬੈਠਾ ਸੀ ਅਤੇ ਉੱਥੇ ਕਾਂ ਆ ਗਿਆ ਅਤੇ ਉਹ ਜਿਹੜਾ ਕਾਂ ਸੀ ਨਾ ਉਹ ਆਪਣੀ ਚੁੰਝ ਜਿਹੜੀ ਕਸਾਉਂਦਾ ਅਤੇ ਜਿਹੜੇ ਸੰਤ ਸੀ ਜਾਂ ਰੱਬ ਦੇ ਪਿਆਰੇ ਸੀ ਉਹ ਕਾਂ ਨੂੰ ਵੇਖ ਕੇ ਕਹਿੰਦੇ ਕਿਸ ਕਿਸ ਕਿਸੇ ਕਸਾਵੇਂ ਤੂੰ ਤੇਰੀ ਬਾਤ ਕੋ ਜਾਣਤ ਹੂੰ, ਆਹ ਜਿਹੜੀ ਚੁੰਝ ਕਸਾਉਂਦਾ ਕੀ ਕਰਨਾ ਤੂੰ, ਹੈ ਜਾਣਨਾ ਮੈਂ ਤੈਨੂੰ, ਕਿਸ ਕਿਸ ਕਿਸੇ ਕਸਾਵੇਂ ਤੂੰ ਤੇਰੀ ਬਾਤ ਕੋ ਜਾਣਤ ਹੂੰ। ਇਹ ਸ਼ੇਰ ਨੇ ਵੀ ਸੁਣ ਲਿਆ। ਉਹ ਕੁਦਰਤੀ ਜਦੋਂ ਨਾਈ ਇਹਦੀ ਲੱਗਾ ਨਾ ਕੰਮ ਕਰਨ, ਹੁਣ ਗੁਰੂ ਕੇ ਸਿੱਖ ਦੇ ਪਿਆਰੇ ਉਹ ਪੈਰ ਦੇ ਅੰਗੂਠੇ ਤੋਂ ਤੱਕ ਸਿਰ ਦੀ ਚੋਟੀ ਤੱਕ
ਰੋਮ ਰੱਖਦੇ ਆ, ਪਰ ਉਹ ਜਿਹੜਾ ਕਰਾਉਂਦਾ ਸੀ ਚਲਾ ਗਿਆ। ਇਹ ਨਾਈ ਲੱਗਾ ਆਪਣੇ ਉਸਤੇ ਨਾਲ ਕੰਮ ਕਰਨ 'ਤੇ, ਉਹ ਸਾਹਮਣੇ ਕਾਂ ਆ ਕੇ ਬਹਿ ਗਿਆ, ਉਹ ਚੁੰਝ ਸਾਫ਼ ਕਰਨ ਡਿਆ, ਇਹਨੂੰ ਯਾਦ ਆ ਗਿਆ ਅਤੇ ਇਹ ਕਹਿੰਦਾ ਕਿ ਇਸ ਕਿਸ ਕਿਸੇ ਕਿਸਾਵੇਂ ਤੂੰ। ਉਹ ਜਿਹੜਾ ਨਾਈ ਸੀ ਉਹ ਉਸ ਤਰ੍ਹਾਂ ਜਿਹਾ ਰਗੜਦੇ ਪੱਥਰ 'ਤੇ ਤਿੱਖਾ ਕਰਦੇ ਆ, ਅਤੇ ਇਹ ਤਾਂ ਕਾਂ ਵੱਲ ਵੇਖ ਕੇ ਕਰਨ ਡਿਆ ਕਿ ਇਸ ਕਿਸ ਕਿਸੇ ਕਿਸਾਵੇਂ ਤੂੰ, ਤੇਰੀ ਬਾਤ ਕੋਈ ਜਾਣਤ ਹੂੰ। ਅਤੇ ਇਹਨੇ ਇੱਕਦਮ ਕਹਿੰਦਾ ਤਾਂ ਮਤਲਬ ਜਾਣਦਾ, ਇਹਨੂੰ ਪਤਾ ਲੱਗ ਗਿਆ। ਉਹ ਫਿਰ ਲੱਗਾ ਉਸ ਤਰ੍ਹਾਂ ਲਗਣ, ਉੱਧਰ ਫਿਰ ਕਾਂਡਿਆ ਕਰਨ, ਕਹਿੰਦਾ ਕਿਸ ਕਿਸ ਕਿਸੇ ਕਿਸਾਵੇਂ ਤੂੰ, ਤੇਰੀ ਬਾਤ ਕੋ ਜਾਣਤ ਹੂੰ। ਉਹਦਾ ਉਸ ਤਰ੍ਹਾਂ ਡਿੱਗ ਪਿਆ, ਕਹਿੰਦਾ ਮੇਰਾ ਕੀ ਸੂਰੇ, ਤੇਰੇ ਮੁੰਡੇ ਆਖਿਆ 500 ਦੇ ਗਏ ਆ, ਉਹ ਹੀ ਆਉਂਦੇ ਸੀ, ਜੇ ਤੂੰ ਜਾਣਦਾ ਤਾਂ ਹੁਣ ਮੈਂ ਕੀ ਕਰਾਂ। ਉਹਨੇ ਵੀ ਇਹ ਗੱਲ ਕੀ ਬਣੀ, ਕਹਿੰਦਾ ਤੇਰੇ ਮੁੰਡੇ 500 ਦੇ ਗਏ ਹੀ, ਵੀ ਸਾਡੇ ਬਾਪੂ ਦੀ ਸ਼ਾਹਰਗ 'ਤੇ ਥੋੜ੍ਹਾ ਜਿਹਾ ਉਸ ਤਰ੍ਹਾਂ ਫੇਰ ਦੇਈ। ਉਹ ਕਹਿੰਦਾ ਉਹ ਜਰਾ ਇੱਕ ਬਚਨ ਨੇ ਮੇਰੀ ਜਾਨ ਬਚਾ ਲਈ। ਇਹ ਤਾਂ ਛੋਟੇ ਛੋਟੇ ਲਾਭ ਹੋਏ ਨਾ, ਇਸ ਤੋਂ ਵੱਡੇ ਵੱਡੇ ਲਾਭ ਜਿੱਥੇ ਗੁਰੂ ਸੰਗਤ ਵਿੱਚ ਕੋਈ ਆ ਜਾਂਦਾ ਹੈ, ਇੱਕ ਬਚਨ ਦੀ ਕਮਾਈ ਕਰ ਲਵੇ ਪਿਆਰਿਓ, ਭਾਵ ਸਾਗਰ ਤੋਂ ਪਾਰ ਹੋ ਜਾਂਦਾ। ਜਿਨ੍ਹਾਂ ਨੇ ਰਾਜਾ ਹਰੀਚੰਦ ਦਾ ਪੜ੍ਹ ਕੇ ਦੇਖੋ, ਹੋਰ ਕਿੰਨਿਆਂ ਦਾ ਆਉਂਦਾ, ਗਨਕਾ ਦਾ ਦੇਖੋ, ਜਿਨ੍ਹਾਂ ਨੂੰ ਸਤਸੰਗ ਦੀ ਪ੍ਰਾਪਤੀ ਹੋ ਗਈ। ਅਤੇ ਜਿਹੜੇ ਗੁਰੂ ਦੀ ਸ਼ਰਨ ਵਿੱਚ, ਸਮਰੱਥ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਮੇਰੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਾਹਰ ਕਹਿੰਦੇ, ਸੰਤੋ ਸਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੈ ਸੰਤਨ ਕਾ। ਸੋ ਗੁਰਪ੍ਰਸਾਦੀ ਤੇਰੇ, ਜਿਹੜੇ ਬਚਨਾਂ ਦੀ ਕਮਾਈ ਗੁਰੂ ਸੰਗਤ ਵਿੱਚ ਆ ਕੇ ਸੁਣ ਕੇ ਮੰਨਦੇ ਹੈ ਅਤੇ ਕਮਾਉਂਦੇ ਹੈ, ਫਿਰ ਉਹਨਾਂ 'ਤੇ ਕਿਰਪਾ ਹੁੰਦੀ ਹੈ। ਅਸੀਂ ਬਿਨਾਂ ਕੁਛ ਕਰਨ ਤੋਂ ਹੀ ਕਿਰਪਾ ਮੰਗਦੇ ਹਾਂ ਵੀ ਕਿਰਪਾ ਹੋ ਜਾਵੇ, ਸਾਨੂੰ ਉੱਠ ਕੇ ਇਸ਼ਨਾਨ ਨਾ ਕਰਨਾ ਪਵੇ, ਬਾਣੀ ਪੜ੍ਹਨੀ ਨਾ ਪਵੇ ਪਿਆਰਿਓ, ਬਸ ਗੁਰਦੁਆਰਾ ਸਾਹਿਬ ਨਾਲ ਜਾਣਾ ਪਵੇ। ਅੱਜ 1994 'ਚ ਟਾਟਾ ਨਗਰ ਦੀਵਾਨ ਲੱਗੇ ਸੀ ਅਤੇ ਦਾਨ 10-2.5 ਘੰਟੇ ਦਾ ਦੀਵਾਨ ਸੀ, ਤਾਂ ਉੱਥੇ ਇੱਕ ਬੇਨਤੀ ਕੀਤੀ ਵੀ ਇੱਕ ਤਾਂ ਗੁਰਪੁਰਬੀ ਸਿੱਖ ਹੁੰਦੇ ਆ, ਸਾਲ ਬਾਅਦ ਮੱਥਾ ਟੇਕਦੇ ਆ, ਇੱਕ ਸੰਗਰਾਂਦੀ ਸਿੱਖ ਹੁੰਦੇ ਆ, ਮਹੀਨੇ ਬਾਅਦ ਮੱਥਾ ਟੇਕਦੇ ਆ, ਇੱਕ ਸੰਡੇ ਸਿੱਖ ਹੁੰਦੇ ਆ, ਐਤਵਾਰ ਹੀ ਜਾਂਦੇ ਆ, ਬਾਕੀ ਨਹੀਂ। ਗੁਰੂ ਕਾ ਸਿੱਖ ਨਿਤਨੇਮੀ ਸਿੱਖ ਹੈ ਪਿਆਰਿਓ। ਅਤੇ ਉਹ ਜਿਹੜੇ ਉੱਥੇ ਗ੍ਰੰਥੀ ਸਾਹਿਬ ਸਨ ਨਾ, ਬਾਅਦ 'ਚ ਕਹਿੰਦੇ ਵੀ ਇੱਕ ਛੱਡ ਗਏ ਉਹ। ਮੈਂ ਆਖਿਆ ਹਾਂਜੀ ਦੱਸ ਦਿਓ ਤੁਸੀਂ। ਕਹਿੰਦੇ ਉਹਨਾਂ ਦਾ ਵੀ ਦੱਸਦਿਆ ਕਰੋ ਜਿਹੜੇ ਸੜਕੇ ਲੰਘਦੇ ਲੰਘਦੇ ਸਕੂਟਰ 'ਤੇ ਨਾ, ਇਹ ਐਂ ਕਰਕੇ ਗਾਂਹ ਲੰਘ ਜਾਂਦੇ ਵੀ ਇੱਥੋਂ ਹੀ ਮੱਥਾ ਘੱਲ ਦਿੰਦੇ, ਸਾਡੇ ਕੋਲ ਨਹੀਂ ਉਹ ਟਾਈਮ, ਸਾਡੀ ਬੜੀ ਲੈਫ ਬਿਜੀ ਹੈ, ਇੰਨੀ ਲੈਫ ਬਿਜੀ ਹੋ ਗਈ ਕਿ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਟਾਈਮ ਨਹੀਂ, ਬਾਣੀ ਪੜ੍ਹਨ ਦਾ ਟਾਈਮ ਨਹੀਂ, ਸੇਵਾ ਕਰਨ ਦਾ ਹੀ ਟਾਈਮ ਨਹੀਂ, ਕਾਹਦੀ ਲੈਫ ਹੈ ਪਿਆਰੇ। ਮਾਤਾ ਕਹਿੰਦੇ ਜਿਨੀ ਐਸਾ ਨਾਮ ਨਾ ਚੇਤਿਓ ਸੇ ਕਾਹੇ ਜਗਾਏ। ਕਿਰਪਾ ਕਦੋਂ, ਕਿਰਪਾ ਸਤਿਗੁਰ ਨੇ ਕੀਤੀ ਹੈ, ਸਾਨੂੰ ਮਨੁੱਖ ਜਨਮ ਦਿੱਤਾ, ਦੁਰਲੱਭ ਦੇ ਪਾਈ ਵਡਭਾਗੀ, ਨਾਮ ਨਾ ਜਪੇ ਤੇ ਆਤਮਕ ਹੱਤੀ। ਆ ਮੋਲਕ ਦੇਹ ਹੈ, ਇੱਕ ਇੱਕ ਸਵਾਸ ਮੋਲਕ ਹੈ, ਸਾਰੇ ਸੰਸਾਰ ਦਾ ਧਨ ਪਦਾਰਥ ਕਿਸੇ ਨੂੰ ਦੇ ਦਿਓ, ਇੱਕ ਸਵਾਸ ਨਹੀਂ ਮਿਲਦਾ, ਇਹ ਕਿਰਪਾ ਨਹੀਂ। ਅਸੀਂ ਕਿਰਪਾ ਦੀ ਵਰਤੋਂ ਗਲਤ ਕਰਦੇ, ਚਾਰ ਕਿਸਮ ਦੀ ਕਿਰਪਾ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਜੂਨਾਂ 'ਚ ਭਟਕਦਿਆਂ ਨੂੰ ਦੁਰਲੱਭ ਦੇਹ ਬਖਸ਼ ਦਿੱਤੀ। ਮਾਤਾ ਪਿਤਾ ਨੇ ਕਿਰਪਾ ਕੀਤੀ, ਜਨਮ ਦਿੱਤਾ ਪਾਲਿਆ, ਨੇਕ ਸਿੱਖਿਆ ਦਿੱਤੀ। ਗੁਰੂ ਨੇ ਕਿਰਪਾ ਕੀਤੀ, ਗੁਣ ਅਵਗੁਣ ਮੇਰਾ ਕਿਸ਼ਨਾ ਵਿਚਾਰਿਆ, ਬਖਸ਼ ਲਿਆ ਖਿਨਮਾ, ਸਾਨੂੰ ਆਪਣਾ ਬਣਾ ਲਿਆ, ਅੰਮ੍ਰਿਤ ਦੀ ਦਾਤ ਮਿਲ ਗਈ, ਨਾਮ ਦੀ ਦਾਤ। ਚੌਥੀ ਹੈ ਆਪਣੇ ਆਪ 'ਤੇ ਆਪ ਕਰਨੀ, ਉਦਮ ਕਰੋ ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰਪ੍ਰਸਾਦੀ ਤਰੀ। ਬੇਨਤੀ ਕੀਤੀ ਸੱਚੇ ਪਾਤਸ਼ਾਹ ਜਿਹੜੇ ਹੋਰ ਕਰਮ ਧਰਮ ਕਰਦੇ ਆ, ਮੇਰੇ ਪੰਚਮ ਪਾਤਸ਼ਾਹ ਕਹਿੰਦੇ ਕਰਮ ਧਰਮ ਪਾਖੰਡ ਜੋ ਦਿਸ਼ਾ, ਜਿੱਥੇ ਪਖੰਡ ਹੈ ਬਾਹਰੋਂ ਕੁਝ ਅੰਦਰੋਂ ਕੁਝ, ਕਰਮ ਧਰਮ ਪਾਖੰਡ ਜੋ ਦਿਸ਼ਾ, ਤਿੰਨ ਜਮ ਜਾ ਗਾਤੀ ਲੁੱਟ ਹੈ। ਜੀਵਨ ਸਫਲ ਨਹੀਂ, ਜਮਾਂ ਦੀ ਮਾਰ ਪਏਗੀ। ਛੁਟਕਾਰਾ ਕਿਵੇਂ ਹੋ ਗਿਆ, ਨਿਰਮਾਣ ਕੀਰਤਨ ਗਾਹ ਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟ ਹੈ। ਨਾਲ ਦੇ ਨਾਲ ਮਹਾਰਾਜ ਦਵਾਈ ਦੱਸ ਰਿਹਾ, ਸੰਤੋ ਸਾਗਰ ਪਾਰ ਉਤਰੀ ਹੈ ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰਪ੍ਰਸਾਦੀ ਉਤਰੀ। ਫਿਰ ਬੇਨਤੀ ਕੀਤੀ ਸੱਚੇ ਪਾਤਸ਼ਾਹ ਜਿਹੜੇ ਤੀਰਥਾਂ 'ਤੇ ਇਸ਼ਨਾਨ ਕਰਦੇ ਆ, ਭਰੋਸਾ ਰੱਖਦੇ ਅਸੀਂ ਮੁਕਤ ਹੋ ਜਾਵਾਂਗੇ, ਉਹਨਾਂ ਦਾ ਭਰੋਸਾ ਠੀਕ ਹੈ। ਮੇਰੇ ਸਾਹਿਬ ਕਹਿੰਦੇ ਕੋਟ ਤੀਰਥ ਮੱਜਣ ਇਸ਼ਨਾਨਾ, ਇਸ ਕਲਮੈ ਮੈਲ ਪਰੀਚੈ। ਜੇ ਅੰਦਰੋਂ ਹੀ ਮਨ ਨਿਰਮਲ ਨਹੀਂ, ਸਾਫ਼ ਨਹੀਂ, ਗੱਲ ਬਾਹਰੋਂ ਨਹਾਉਣਾ ਨਹੀਂ ਬਣਨੀ।
ਪਾਣੀ ਦੇ ਵਿੱਚ ਲੱਖਾਂ ਜੂਨਾਂ ਜਿਨ੍ਹਾਂ ਦਾ ਜਨਮ ਪਾਣੀ ਵਿੱਚ ਹੁੰਦਾ, ਸਾਰਾ ਜੀਵਨ ਪਾਣੀ ਵਿੱਚ, ਅੰਤ ਵੀ ਪਾਣੀ ਵਿੱਚ ਹੁੰਦਾ ਪਿਆ ਰਿਹਾ। ਆ ਸਾਨੂੰ ਕੋਈ ਕਹਿ ਦੇ ਜੀ ਪਾਣੀ ਵਿੱਚ ਇੰਨਾ ਚਿਰ ਕੋਈ ਖਲੋਤਾ ਰਿਹਾ, ਸਭ ਕੁਛ ਭੱਜੇ ਫਿਰਨੇ, ਆ ਪਹਾੜਾਂ ਤੋਂ ਆਇਆ ਸੀ ਸਭ ਕੁਛ ਛੱਡ ਕੇ ਉੱਧਰ ਭੱਜੇ ਫਿਰਨੇ, ਆ ਪੁੱਠਾ ਲਟਕਿਆ ਰਿਹਾ ਜੀ, ਆ ਤਾਂ ਇੰਨਾ ਚਿਰ ਪੁੱਠਾ ਲਟਕਿਆ ਰਿਹਾ। ਬੰਦਾ ਹੋ ਕੇ ਪੁੱਠਾ ਲਟਕਣਾ? ਪੁੱਠੇ ਕੌਣ ਲਟਕਦੇ ਆ? ਚਮਗਿੱਦੜ। ਆ ਤੁਸੀਂ ਚਮਗਿੱਦੜ ਦੇਖੋ, ਵੱਡੇ ਵੱਡੇ ਦਰਖਤਾਂ 'ਤੇ ਪਿਆ ਰਹੇ ਹੋ, ਚਮਗਿੱਦੜ ਪੁੱਠੇ ਲੜਕੇ ਹੁੰਦੇ ਆ। ਕੀ ਆਪਾਂ ਚਮਗਿੱਦੜ ਬਣਨਾ? ਜੇ ਕੋਈ ਪੁਰਾਣਾ ਜਾਮ ਕਰਕੇ ਸਵਾਸ ਚੜ੍ਹਾ ਲਏ, ਆਪਾਂ ਕਈ ਇੰਨਾ ਚਿਰ ਬੈਠਾ ਰਿਹਾ, ਆ ਜਿਨ੍ਹਾਂ ਇਲਾਕਿਆਂ ਵਿੱਚ, ਜਿਨ੍ਹਾਂ ਸਟੇਟਾਂ ਵਿੱਚ, ਜਿਨ੍ਹਾਂ ਪਹਾੜਾਂ ਵਿੱਚ, ਚਾਹੇ ਬਾਹਰਲੇ ਦੇਸ਼ 'ਚ ਆਪਣੇ ਹੈ, ਜਿੱਥੇ ਸਨੋਅ ਬਰਫ਼ ਪੈਂਦੀ ਹੈ, ਉੱਥੋਂ ਦੇ ਜਾਨਵਰ ਰਿਛ ਆਦਿ ਆਪਣੇ ਸਵਾਸ ਚੜ੍ਹਾ ਲੈਂਦੇ ਆ, ਸਮੇਂ ਨਾਲ ਉਤਾਰ ਲੈਂਦੇ ਆ ਪਿਆਰੇ। ਇਹ ਕੋਈ ਵੱਡੀ ਗੱਲ ਨਹੀਂ, ਗੱਲ ਤਾਂ ਸਾਰੀ ਅੰਦਰ ਦੀ ਹੈ। ਮਾਇਆ ਧਾਰਿਆ ਤਨ ਨਾ ਬੋਲਾ, ਸ਼ਬਦ ਨਾ ਸੁਣੀ ਬਹਰੋਲ ਝੋਲਾ। ਇਸ ਕਰਕੇ ਗੁਰੂ ਮਹਾਰਾਜ ਨੇ ਸਾਡੇ 'ਤੇ ਕਿਰਪਾ ਕੀਤੀ ਹੈ ਸਾਸਨ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਗੁਰ ਸਮਾਨ ਤੀਰਥ ਨਹੀਂ ਕੋਈ। ਕੋੜ ਤੀਰਥ ਮੱਜਣ ਇਸ਼ਨਾਨਾ, ਇਸ ਕਲ ਮੈਂ ਮਹਿਲ ਭਰੀਜੈ, ਅਤੇ ਮਹਿਲ ਦੂਰ ਕਿਵੇਂ ਹੋਏਗੀ? ਮਾਰ ਕਹਿੰਦੇ ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਜਿਹੜੇ ਸਤ ਸੰਗਤ ਵਿੱਚ ਆ ਕੇ ਗੁਰਮੁਖ ਜਨਾਂ ਨਾਲ ਮਿਲ ਕੇ ਸ਼ਿਵ ਸਲਾਹ 'ਚ ਜੁੜਦੇ ਹਨ ਪਿਆਰਿਓ, ਉੱਥੇ ਸਹਿਜ ਨਾਲ ਹੀ ਮਨ ਨਿਰਮਲ ਹੋ ਜਾਂਦਾ ਹੈ। ਸੋ ਨਿਰਮਲ ਕਰ ਲੀਜੈ, ਸੋ ਨਿਰਮਲ ਕਰ ਲੀਜੈ, ਸੋ ਨਿਰਮਲ ਕਰ ਲੀਜੈ, ਸੋ ਨਿਰਮਲ ਕਰ ਲੀਜੈ। ਹਰ ਗੁਣ ਗਾਵੈ ਸੋ ਨਿਰਮਲ ਕਰ ਲੀਜੈ। ਇਹ ਮੈਲ ਉਤਰੇਗੀ, ਜਿਹੜੀ ਮੈਲ ਜਨਮ ਜਨਮ ਕਿਸ ਮਨ ਕੋ ਮਲ ਲੱਗ ਗਈ, ਕਾਲਾ ਹੋਆ ਸਿਆ ਹੋ, ਖੰਦਲੀ ਧੋਤੀ ਉਜਲੀ ਨਾ ਹੋਈ, ਜੇ ਸੋ ਧੋਣ ਪਾਓ। ਇਹ ਕਿਵੇਂ ਉਤਰਨੀ ਹੈ? ਮਾਰ ਕਹਿੰਦੇ ਭਰੀਐ ਹੱਥ ਪੈਰ ਤੰਦੇ, ਹੇ ਪਾਣੀ ਧੋਤੈ ਉਤਰ ਸਕੇ, ਹੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ। ਸਾਧ ਸੰਗ ਜੋ ਹਰ ਗੁਣ ਗਾਵੈ ਸੋ ਨਿਰਮਲ ਕਰੀ ਜੇ। ਫਿਰ ਬੇਨਤੀ ਕੀਤੀ ਸੱਚੇ ਪਾਤਸ਼ਾਹ, ਬਹੁਤ ਸਾਰੇ ਵੇਦ ਪੜ੍ਹਦੇ, ਕਿਤੇਬ ਪੜ੍ਹਦੇ, ਸ਼ਾਸਤਰ ਪੜ੍ਹਦੇ ਹੈ, ਇਹਨਾਂ ਦੇ ਪੜ੍ਹਨ ਦੇ ਨਾਲ ਕੀ ਮੁਕਤੀ ਹੋ ਜਾਂਦੀ ਹੈ? ਗਿਆਨ ਹੋ ਜਾਂਦਾ, ਜੀਵਨ ਸਫਲ ਹੋ ਜਾਂਦਾ, ਛੁਟਕਾਰਾ ਹੋ ਜਾਂਦਾ। ਮੇਰੇ ਪੰਚਮ ਪਾਤਸ਼ਾਹ ਕਹਿੰਦੇ ਵੇਦ ਕਿਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਇੱਥੇ ਵਿਚਾਰ ਦੀ ਲੋੜ ਹੈ।
ਮਾਰ ਨੇ ਵੇਦਾਂ ਕਿਤਾਬਾਂ ਨੂੰ ਖੰਡਨ ਨਹੀਂ ਕੀਤਾ, ਮਾਰ ਕਹਿੰਦੇ ਪੜ੍ਹ ਲਿਆ ਤੇ ਅਮਲ ਨਾ ਕੀਤਾ। ਇਸ ਤਰ੍ਹਾਂ ਮੁਕਤੀ ਥੋੜੇ ਜੇ, ਵੇਦ ਕਹਿੰਦੇ ਕੀ ਨੇ? ਇੱਕ ਜਗ੍ਹਾ ਸਾਹਿਬ ਦਾ ਫਰਮਾਨ ਆਉਂਦਾ, ਵੇਦ ਕਿਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਤੇ ਗੁਰਸਿੱਖ ਰੋਜ਼ ਨਿਤਨੇਮ ਵਿੱਚ ਪੜ੍ਹਦਾ, ਵੇਦਾਂ ਮਹਿ ਨਾਮ ਉੱਤਮ, ਸੋ ਸੁਣੇ ਨਾਹੀਂ ਫਿਰੇ ਜਿਉਂ ਬਤਾਲੇ। ਉਹਨਾਂ ਧਾਰਮਿਕ ਗ੍ਰੰਥਾਂ ਦਾ ਸਾਰ ਕੀ ਹੈ? ਮਾਰ ਕਹਿੰਦੇ ਸਿਮਰਤ ਵੇਦ ਪ੍ਰਾਨ ਪਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਸ਼ੀਆਂ। ਹੱਕ ਮਾਰ ਕੇ ਤੇ ਵੇਦ ਫਿਰ ਮੰਦੇ, ਨਾਮ ਬਿਨਾਂ ਸਭ ਕੂੜ ਹੈ। ਮਾਰ ਕੇ ਤੇ ਵੇਦ ਫਿਰ ਮੰਦੇ ਨੇ, ਨਾਮ ਬਿਨਾਂ ਸਭ ਕੂੜ ਹੈ। ਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਸ਼ੀਆਂ। ਸਤਿਗੁ ਸਤਿ ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਤਿੰਨੋ ਜੁਗ ਤਿੰਨੋ ਦਿੜੇ, ਕਲ ਕੇਵਲ ਨਾਮ ਨਾਮ ਆਧਾਰ। ਵੇਦਾਂ ਮੇ ਨਾਮ ਉੱਤਮ, ਸੋ ਸੁਣੇ ਨਾਹੀ ਫਿਰੇ ਜਿਉਂ ਬਤਾਲੇ। ਮਾਰ ਨੇ ਖੰਡਨ ਕੀਤਾ, ਮਾਰ ਕੇ ਤੂੰ ਕਹਿੰਦੇ ਕੀ ਹੈ? ਉਹਨਾਂ ਦਾ ਸਾਰ ਕੀ ਹੈ? ਨਾਮ ਤੇ ਮੇਰਾ ਪੜ੍ਹ ਲਿਆ, ਵਿਦਵਾਨ ਬਣ ਗਿਆ, ਅਵਰ ਉਪਦੇਸ਼ ਆਪ ਨਾ ਕਰੈ, ਆਪ ਤੇ ਜਾਤ ਜਨਮ ਜਨਮ। ਵੇਦ ਕਿਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਇੱਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਇੱਕ ਅੱਖਰ ਉਹ ਸ਼ਬਦ, ਉਹ ਨਾਮ ਜਿਹਦੀ ਸੋਝੀ ਸਤਿਗੁਰ ਦੀ ਕਿਰਪਾ ਨਾਲ ਹੋਣੀ ਹੈ। ਪਿਆਰੇ, ਖਾਲੀ ਪੜ੍ਹਨ ਤੱਕ ਨਹੀਂ ਰਹਿਣਾ, ਫਿਰ ਕੀ ਹੋਏਗਾ? ਇੱਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਬੇਨਤੀ ਕੀਤੀ ਸੱਚੇ ਪਾਤਸ਼ਾਹ, ਚਾਰ ਵਰਨ ਹਨ, ਉਹਨਾਂ ਦੀਆਂ ਅੱਡ ਅੱਡ ਮਰਿਆਦਾ ਹਨ, ਅੱਡ ਅੱਡ ਪੇਖ, ਅੱਡ ਅੱਡ ਰਹਿਣੀ ਬਹਿਣੀ, ਊਚ ਨੀਚ ਦਾ ਸਵਾਲ ਆਪਸ ਵਿੱਚ ਬੜਾ ਝਗੜਾ ਚੱਲਦਾ। ਆਪ ਜੀ ਦਾ ਉਪਦੇਸ਼ ਕਿਸੇ ਇੱਕ ਵਰਨ ਵਾਸਤੇ ਜਾਂ ਸਾਰਿਆਂ ਵਾਸਤੇ? ਤੇ ਮੇਰੇ ਪੰਚਮ ਪਾਤਸ਼ਾਹ ਕਹਿੰਦੇ ਖੱਤਰੀ ਬ੍ਰਾਹਮਣ ਸੂਦ ਵੈਸ, ਇਹ ਚਾਰ ਵਰਨ। ਬ੍ਰਾਹਮਣ ਹੈ, ਛੱਤਰੀ ਹੈ, ਵੈਸ਼ ਹੈ, ਸ਼ੂਦਰ ਹੈ। ਤੇ ਮਾਰੇ ਕਹਿੰਦੇ ਜਿਹੜਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਉਪਦੇਸ਼ ਹੈ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਹੋਂ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਦਰੈ ਸੋ ਕਲਮੈ, ਘਟ ਘਟ ਨਾਨਕ ਮਾਝਾ। ਗੁਰੂ ਦਾ ਉਪਦੇਸ਼ ਸਾਰੇ ਸੰਸਾਰ ਵਾਸਤੇ, ਸਾਰੀ ਮਨੁੱਖਤਾ ਵਾਸਤੇ, ਕਿਸੇ ਇੱਕ ਵਰਨ ਵਾਸਤੇ, ਇੱਕ ਮਜ੍ਹਬ ਵਾਸਤੇ, ਇੱਕ ਦੇਸ਼ ਵਾਸਤੇ, ਕੌਮ ਵਾਸਤੇ ਨਹੀਂ, ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਦੇਸ਼ ਸ੍ਰੀ ਗੁਰੂ ਨਾਨਕ ਦਾ, ਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਦੇ ਸਾਰੇ ਸੰਸਾਰ ਵਾਸਤੇ ਹੈ, ਸਾਰੀ ਮਨੁੱਖਤਾ ਵਾਸਤੇ ਹੈ। ਜਿਹੜਾ ਵੀ ਕਮਾ ਲਏ ਗੁਰੂ ਸ਼ਰਨ ਵਿੱਚ ਆ, ਔਰ ਜਿਹਨਾਂ ਜਿਹਨਾਂ ਨੇ ਵੀ ਕਮਾਇਆ ਪਿਆਰੇ, ਲੋੜ 'ਤੇ ਭਰੋਸੇ ਦੀ ਸੁਣਨਾ ਮੰਨਣਾ, ਨਿਰਾਸਨ ਕਰਨਾ, ਗੁਰੂ ਬਚਨ ਦੀ ਕਮਾਈ ਕਰਨੀ, ਉੱਥੇ ਹੀ ਬਖਸ਼ਿਸ਼ ਹੋ ਜਾਂਦੀ। ਸੰਤੋ ਸਾਗਰ ਪਾਰ ਉਤਰੀ ਹੈ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀ ਹੈ। ਸੋ ਗੁਰ ਪ੍ਰਸਾਦੀ ਤਰੀ ਹੈ, ਸੋ ਗੁਰ ਪ੍ਰਸਾਦੀ ਤਰੀ ਹੈ, ਗੁਰ ਪ੍ਰਸਾਦੀ ਤਰੀ ਹੈ, ਗੁਰ ਪ੍ਰਸਾਦੀ ਤਰੀ ਹੈ, ਗੁਰ ਪ੍ਰਸਾਦੀ ਤਰੀ, ਗੁਰ ਪ੍ਰਸਾਦੀ ਤਰੀ ਹੈ, ਗੁਰ ਪ੍ਰਸਾਦੀ ਤਰੀ ਹੈ, ਪ੍ਰਸਾਦੀ ਤਰੀ ਹੈ। ਅਸੀਂ ਸੁਣਨੇ ਹਾਂ, ਸੁਣ ਕੇ ਮੰਨੀਏ, ਫਿਰ ਕਮਾਈਏ ਪਿਆਰਿਆ। ਪਿਆਰੇ ਮਹਾਂਪੁਰਸ਼ਾਂ ਦਾ ਬਚਨ ਹੈ, ਜਿਸ ਵੇਲੇ ਤੁਸੀਂ ਕਥਾ ਕੀਰਤਨ ਸੁਣਦੇ ਹੋ ਉਸ ਤੋਂ ਬਾਅਦ ਅੰਤਰੀ ਸਤਸੰਗ ਕਰਿਆ ਕਰੋ। ਅੰਤਰੀ ਸਤਸੰਗ ਮਤਲਬ ਕੀ ਹੈ? ਵਿਚਾਰ ਕਰੋ, ਮੈਂ ਕੀ ਸੁਣਿਆ ਹੈ ਅੱਜ, ਮੈਨੂੰ ਕੀ ਕਰਨਾ ਚਾਹੀਦਾ ਹੈ, ਮੇਰੇ ਕੀ ਅੰਦਰ ਤਰੱਕੀ ਹੋ ਰਹੀ ਹੈ। ਅਤੇ ਜਦੋਂ ਅਸੀਂ ਬਚਨਾਂ ਨੂੰ ਹਿਰਦੇ 'ਚ ਵਸਾ ਲਾਂਗੇ ਨਾ, ਕਮਾਵਾਂਗੇ, ਸਹਿਜ ਨਾਲ ਹੀ ਇਹ ਜੀਵਨ ਸਫਲ ਹੋ ਜਾਏਗਾ। ਇਹੋ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਸੋ ਆਓ, ਹੁਣ ਸਮਾਂ ਆਜ਼ਾਦ ਨਹੀਂ ਦੇ ਰਿਹਾ, ਹੋਈਆਂ ਭੁੱਲਾਂ ਦੀ ਆਪ ਜੀਆਂ ਨੇ ਖਿਮਾ ਕਰਨੀ। ਦਾਸ ਦੇ ਜਿਹੜੇ ਅਗਲੇ ਪ੍ਰੋਗਰਾਮ ਹਨ, ਕੱਲ੍ਹ ਨੂੰ ਜਾਣਾ, ਕਾਫੀ ਸਫ਼ਰ ਹੈ, ਜ਼ਿਲ੍ਹਾ ਲਖੀਮਪੁਰ, ਸੀਤਾਪੁਰ ਤੋਂ ਪਹਿਲਾਂ ਮਹਿਗਲਗੰਜ, ਸ਼ਾਹਜਹਾਨਪੁਰ ਤੋਂ ਅੱਗੇ 2, 3 ਅਤੇ 4 ਅਪ੍ਰੈਲ ਦੇ ਉੱਥੇ ਦੀਵਾਨ ਹਨ ਪਿਆਰਿਆ। 5 ਅਪ੍ਰੈਲ ਦਾ ਦੀਵਾਨ ਸੰਤ ਬਾਬਾ ਗੁਰਨਾਮ ਸਿੰਘ ਜੀ ਸਿਹਾੜੀ ਵਾਲੇ ਚੋਲੀਆ ਗੁਰਦੁਆਰਾ ਸਾਹਿਬ ਸਥਾਨ ਦੀ ਸੇਵਾ ਕਰਾਉਂਦੇ, ਉੱਥੇ 5 ਦਾ ਦੀਵਾਨ ਹੈ, 6 ਸ਼ਾਮ ਤੱਕ ਫਿਰ ਸਾਡੀ ਵਾਪਸੀ ਹੈ। 7 ਤਰੀਕ ਨੂੰ ਐਤਵਾਰ ਦਾ ਇੱਥੇ ਦੀਵਾਨ ਹੋਏਗਾ। 8, 9 ਅਤੇ 10 ਅਪ੍ਰੈਲ ਜਿਹੜੇ ਦੀਵਾਨ ਬੈਰਾਮ ਮੰਡੀ ਲੱਗਦੇ ਸਨ ਦਿਨ ਦੇ ਵਿੱਚ, ਉਹ ਬੈਰਾਮ ਤੋਂ ਅੱਗੇ ਗੁਰਦੁਆਰਾ ਡੰਡਾ ਸਾਹਿਬ ਜਿੱਥੇ ਤਨ ਹਰਾਜ ਸਾਹਿਬ ਮਹਾਰਾਜ ਜੀ ਦੇ ਚਰਨ ਪਏ ਹਨ, ਕਿਉਂਕਿ ਮੰਡੀ ਖਾਲੀ ਨਹੀਂ ਅਤੇ ਉਹ ਬਹੁਤ ਵੱਡਾ ਸਥਾਨ ਹੈ, ਬੜੇ ਵੱਡੇ ਲੰਗਰ ਹਾਲ ਬਣੇ ਹੈ, ਉਹਨਾਂ ਨੇ ਸਾਰਾ ਇੰਤਜ਼ਾਮ ਕੀਤਾ। ਸਾਰੇ ਦੁਆਬੇ ਦੀ ਇਲਾਕੇ ਦੀ ਸੰਗਤ ਵੱਲੋਂ ਹੁੰਦੇ ਪ੍ਰੋਗਰਾਮ, ਉਹ 11 ਵਜੇ ਤੋਂ ਲੈ ਕੇ 3 ਵਜੇ ਤੱਕ, 8, 9 ਅਤੇ 10 ਅਪ੍ਰੈਲ। 10 ਰਾਤ ਤੋਂ ਹੀ ਆਪ ਜੀ ਦੇ ਨੇੜੇ ਸ਼ੌਂਕ ਨਗਰ ਹੈ, ਆ ਲੱਗੇ ਹੋਏ ਨੇ ਇਸ਼ਤਿਹਾਰ ਵਗੈਰਾ। ਬਹੁਤ ਸਾਰੇ ਪ੍ਰੇਮੀ ਹਰ ਐਤਵਾਰ ਨੂੰ ਆਉਂਦੇ ਆ, ਸੇਵਾ ਵੀ ਕਰਦੇ ਜਿੱਥੇ ਹੋਰ ਸੰਗਤ ਆਉਂਦੀ। ਅਤੇ ਉੱਥੇ 10, 11 ਅਤੇ 12 ਰਾਤ ਦੇ ਦੀਵਾਨ ਹਨ ਸ਼ੌਂਕ ਨਗਰ। 14 ਅਪ੍ਰੈਲ ਐਤਵਾਰ ਨੂੰ ਖਾਲਸੇ ਦਾ ਪ੍ਰਗਟ ਦਿਹਾੜਾ, ਸਾਜਨਾ ਦਿਵਸ, ਸੰਪੂਰਨ ਦਿਵਸ ਵੀ ਆਪਾਂ ਮੰਨਦੇ ਹਾਂ। ਇਹ ਵਿਸਾਖੀ ਦਾ ਦਿਹਾੜਾ, ਜਿਸ ਦੀ ਬਖਸ਼ਿਸ਼ ਮੇਰੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਿੱਖਾਂ ਦੀ ਬੇਨਤੀ ਸਰਵਣ ਕਰਕੇ ਕੀਤੀ ਸੀ, ਉਸ ਵੇਲੇ ਤੋਂ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਸੀ। ਜਿੱਥੇ ਸੰਸਾਰ ਭਰ ਵਿੱਚ ਇਹ ਪਵਿੱਤਰ ਦਿਹਾੜਾ ਮਨਾਉਣਾ ਹੈ, ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ, ਉੱਥੇ ਰਤਵਾੜਾ ਸਾਹਿਬ ਵਿਖੇ ਵੀ 14 ਅਪ੍ਰੈਲ ਨੂੰ 10 ਵਜੇ ਤੋਂ ਲੈ ਕੇ ਕਰੀਬ 3:30 ਵਜੇ ਤੱਕ ਇਹ ਪ੍ਰੋਗਰਾਮ ਹੋਣਗੇ।
ਸਾਰਿਆਂ ਜਥਿਆਂ ਨੇ ਸਮੇਂ ਸਾ ਸਿਰ ਪਹੁੰਚਣਾ ਹੈ। ਅੰਮ੍ਰਿਤ ਸੰਚਾਰ 11 ਵਜੇ ਹੋਏਗਾ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਭਾਈ, ਉਹ ਆਪਣੇ ਨਾਲ ਖਾਓ ਜਾਂ 11 ਵਜੇ ਤੱਕ ਕੇਸੀ ਇਸ਼ਨਾਨ ਕਰਕੇ ਸਾਫ ਬਸਤਰ ਪਹਿਨ ਕੇ ਆ ਜਾਣਾ। ਸਾਰਾ ਕਕਾਰਾਂ ਦਾ ਪ੍ਰਬੰਧ ਜਿਹੜਾ ਹੈ ਇੱਥੇ ਹੋ ਜਾਏਗਾ, ਜਿਹਨਾਂ ਕੋਲ ਹਨ ਉਹ ਲਈ ਆਏ। ਦੂਰੋਂ ਦੂਰੋਂ ਸੰਗਤ ਨੇ ਆਉਣਾ। ਅਰਦਾਸ ਮੁਕਤਸਰ ਸਾਹਿਬ ਦੇ ਨੇੜੇ 'ਚ ਮੇਲ ਵਾਲੀ ਮੰਡੀ ਦੀਵਾਨ ਲੈ ਕੇ ਆਇਆ, ਉਸ ਇਲਾਕੇ 'ਚੋਂ ਸੰਗਤ ਆ ਰਹੀ ਹੈ। ਪੱਟੀ ਦੇ ਲਾਗੇ ਕੋਟ ਬੁੱਢਾ ਬਹੁਤ ਭਾਰੀ ਇਕੱਠ ਉੱਥੇ ਹੋਏ ਹੈ। ਉਹਨਾਂ ਨੇ 13 ਤਰੀਕ ਨੂੰ ਹੀ ਉੱਥੋਂ 10 ਵਜੇ ਗੱਡੀਆਂ ਲੈ ਕੇ ਚੱਲ ਪੈਣਾ। ਇੱਥੇ ਕਰੀਬ ਉਹਨਾਂ ਨੇ 3 ਵਜੇ ਤੱਕ ਪਹੁੰਚ ਜਾਣਾ, ਆ ਕੇ ਸੇਵਾ ਸੰਭਾਲਣੀ ਹੈ। ਇਸੇ ਤਰ੍ਹਾਂ ਬਟਾਲੇ ਦਾਸ ਗਿਆ ਸੀ, ਉੱਥੋਂ ਵੀ ਸੰਗਤਾਂ ਆ ਰਹੀਆਂ ਨੇ। ਦਿੱਲੀ ਵਾਲੇ ਪ੍ਰੇਮੀ ਆਏ ਹਨ, ਹੋਰ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜਿਓਂ ਸਾਰੀਆਂ ਪਹੁੰਚ ਰਹੀਆਂ ਨੇ। ਬਹੁਤ ਸਾਰੇ ਪ੍ਰੇਮੀ ਸੰਗਤਾਂ ਨੇ 13 ਨੂੰ ਆ ਜਾਣਾ ਭਾਈ, ਉਹ 13 ਨੂੰ ਪਹੁੰਚ ਜਾਓ, ਬਾਕੀ 14 ਨੂੰ ਸਵੇਰੇ ਪਹੁੰਚ ਜਾਣਾ। ਔਰ ਜਿੰਨਾ ਅੰਮ੍ਰਿਤ ਛਕਣਾ ਉਹ ਜ਼ਰੂਰ 11 ਵਜੇ ਤੋਂ ਪਹਿਲਾਂ ਇੱਥੇ ਪਹੁੰਚਣ ਦੀ ਖੇਚਲ ਕਰਨ। ਉਸ ਤੋਂ ਬਾਅਦ 15 ਅਤੇ 16 ਫਰੀਦਕੋਟ ਟੀਚਰ ਕਲੋਨੀ ਵਿਖੇ ਇਹ ਖਾਲਸੇ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਉੱਥੇ ਰਾਤ ਦੇ ਦੀਵਾਨ ਹਨ, ਸਮਾਂ 6:30 ਤੋਂ ਲੈ ਕੇ 10 ਵਜੇ ਤੱਕ। ਉਸ ਇਲਾਕੇ ਦੀ ਸੰਗਤ ਆ ਵੀ ਰਹੀ ਹੈ ਇੱਥੇ, ਔਰ ਉੱਥੇ ਵੀ 2 ਦਿਨ ਦਾ ਸਾਲਾਨਾ ਸਮਾਗਮ ਜਿਹੜਾ ਇਹ ਹੋ ਰਿਹਾ। ਇਸ ਤਰ੍ਹਾਂ ਇਹ ਸਤਸੰਗ ਦੀ ਪ੍ਰੋਗਰਾਮ ਹਨ। ਸਾਰਿਆਂ ਜਥਿਆਂ ਨੇ ਸਮੇਂ ਸਿਰ ਆਉਣਾ, ਔਰ ਕੋਸ਼ਿਸ਼ ਕਰੋ ਸਾਰੇ ਹੀ ਆਪਾਂ ਹਾਜ਼ਰੀ ਸਤਸੰਗ ਦੀ ਉਸ ਦਿਨ ਭਰੀਏ, ਆਪ ਆਈਏ, ਸੰਗਤਾਂ ਨੂੰ ਨਾਲ ਲੈ ਕੇ ਸਤਸੰਗ ਦੀ ਇਹਨਾਂ ਸਮਾਗਮਾਂ ਵਿੱਚ ਪਹੁੰਚੀਏ। ਬਾਕੀ ਬੇਨਤੀਆਂ ਅਰਦਾਸ ਤੋਂ ਬਾਅਦ ਹੋਣਗੀਆਂ। ਦਾਸ ਕੋਲੋਂ ਗੁਰਬਾਣੀ ਪੜ੍ਹਦਿਆਂ ਗੁਰਮਤਿ ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਪੁੱਲਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਆਪ ਜੀ ਨੇ ਖਿਮਾ ਕਰਨਾ, ਹੋਈਆਂ ਪੁੱਲਾਂ ਦੀ ਖਿਮਾ, ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇਹ ਵੀ ਬੇਨਤੀ ਕਰਾਂ ਕਿ ਆਤਮਾਰਗ ਮੈਗਜ਼ੀਨ ਜਿਹੜਾ ਹੈ ਪਿਆਰਿਓ, ਇਸ ਦਿਹਾੜੇ 'ਤੇ ਮਹਾਂਪੁਰਸ਼ਾਂ ਨੇ ਬਹੁਤ ਸਮੇਂ ਤੋਂ ਕਿ ਕੋਈ ਮੈਗਜ਼ੀਨ ਐਸਾ ਚੱਲੇ, ਉਹ ਆਤਮਾਰਗ ਮੈਗਜ਼ੀਨ ਬੜੀ ਵੱਡੀ ਦੇਣ ਹੈ ਮਹਾਂਪੁਰਸ਼ਾਂ ਦੀ। ਆਪਾਂ ਆਪ ਮੈਂਬਰ ਬਣੀਏ, ਲਾਈਫ ਮੈਂਬਰ ਬਣੀਏ, ਹੋਰਨਾਂ ਨੂੰ ਵੀ ਪ੍ਰੇਰਨਾ ਦੇਈਏ। ਬੜੇ ਅਮੋਲਕ ਬਚਨ ਹਨ ਇਹਦੇ ਵਿੱਚ ਸਤਸੰਗ ਜੀ, ਅੱਜ ਦੇ ਸਮੇਂ 'ਚ ਬੜੀ ਲੋੜ ਹੈ। ਅੱਜ ਜਿਹੜੇ ਬੜੇ ਸ਼ੰਕੇ, ਹੋਰ ਕਈ ਗੱਲਾਂ, ਅਤੇ ਜਦੋਂ ਅਸੀਂ ਪੜ੍ਹਾਂਗੇ ਨਾ, ਕਿਉਂਕਿ ਆਪਾਂ ਸ਼ਬਦ ਗੁਰੂ ਨਾਲ ਜੁੜਨਾ ਹੈ, ਪਿਆਰ ਬਾਣੀ ਨਾਲ ਜੁੜਨਾ ਹੈ, ਅਤੇ ਇਸ ਕਰਕੇ ਕਲਯੁੱਗ ਦਾ ਆਪਣਾ ਅਸਰ ਹੈ। ਜਦੋਂ ਮਹਾਂਪੁਰਸ਼ਾਂ ਨੇ ਯੂਪੀ ਦੇ ਵਿੱਚ ਅਰਦਾਸ ਕਰਕੇ, 5 ਸਿੰਘਾਂ ਨੇ ਅਰਦਾਸ ਕੀਤੀ ਸੀ, ਦੇਖੋ 5 ਸਿੰਘਾਂ ਨੇ ਅਰਦਾਸ ਕਰਕੇ ਘਰ ਘਰ ਸ਼ੁਰੂ ਕੀਤੇ ਸਨ ਪ੍ਰੋਗਰਾਮ, ਅਤੇ ਮਹਾਂਪੁਰਸ਼ਾਂ ਨੇ ਇੱਕ ਬਚਨ ਕੀਤਾ ਸੀ ਕਿ ਆਓ ਰੱਬ ਨੂੰ ਮਿਲਣ ਵਾਲਿਓ, ਆਓ ਸਾਰੇ ਇਕੱਠੇ ਹੋਵੋ, ਵਾਹਿਗੁਰੂ ਵਾਹਿਗੁਰੂ ਕਰਨ ਵਾਲਿਓ, ਰਾਮ ਰਾਮ ਕਰਨ ਵਾਲਿਓ, ਅੱਲਾ ਅੱਲਾ ਕਰਨ ਵਾਲਿਓ, ਆਓ ਸਾਰੇ ਇਕੱਠੇ ਹੋਵੋ। ਸਾਡਾ ਮੁਕਾਬਲਾ ਕਿਸੇ ਮਜ਼ਹਬ ਨਾਲ ਨਹੀਂ, ਮਹਾਂਪੁਰਸ਼ਾਂ ਦਾ ਬਚਨ ਹੈ, ਸਾਡਾ ਮੁਕਾਬਲਾ ਹੈ ਕਲਯੁੱਗ ਦੇ ਦੈਂਤ ਨਾਲ, ਬਸ ਕਲਯੁੱਗ ਦੇ ਦੈਂਤ ਨਾਲ। ਅਤੇ ਰੱਬ ਨੂੰ ਮੰਨਣ ਵਾਲੇ ਇਕੱਠੇ ਹੋਵੋ ਭਾਈ, ਜਿਹੜੇ ਧਰਮੀ ਕਲਯੁੱਗ ਦੇ ਦੈਂਤ ਨਾਲ। ਉਹ ਪਹਿਲਾਂ ਕੋਈ ਢੋਲਕੇ ਵਾਲਾ ਨਹੀਂ ਸੀ ਹੁੰਦਾ, ਕਈ ਵਾਰੀ ਐਸਾ ਵੀ ਇੱਕ ਦੋ ਵਾਰੀ ਭਈਏ ਨੂੰ ਲੈ ਕੇ ਗਏ, ਇੱਕ ਨੂੰ, ਚੱਲ ਭਾਈ ਲੈ ਲੈ ਤੂੰ ਜਿਹੜੇ 5-4 10 ਲੈਣੇ ਆ। ਫਿਰ ਉਹ ਇੱਕ ਪੱਟੀ ਪਰਿਵਾਰ ਸੀ, ਉਹ 5 ਭਰਾ ਸਨ, ਅਤੇ ਉਹਨਾਂ ਦੇ ਵਿੱਚ ਇੱਕ ਦਾ ਭਰਾ ਦਾ ਨਾਂ ਸੀ ਹਜ਼ਾਰਾ ਸੀ, ਉਹ ਢੋਲਕੀ ਬੜੀ ਸੋਹਣੀ ਜਾਣਦਾ ਸੀ। ਉਹ ਆਂਦੇ ਜੀ ਇਹ ਢੋਲਕੀ ਵਜਾ ਦਿਆ ਕਰੇਗਾ, ਪਰ ਸਾਡੀ ਇੱਕ ਸ਼ਰਤ ਹੈ। ਮਹਾਂਪੁਰਸ਼ ਕਹਿੰਦੇ ਕੀ? ਕਹਿੰਦੇ ਕੋਈ ਸਾਡੀ ਸ਼ਰਾਬ ਨਾ ਛਡਾਇਓ ਕਿਤੇ, ਅਸੀਂ ਸ਼ਰਾਬ ਪੀਣੀ ਜੀ, ਅਸੀਂ ਸ਼ਰਾਬ ਪੀਂਦੇ ਹਾਂ ਸਾਰੇ। ਇੱਕ ਬਾਬਾ ਕਪੂਰ ਸਿੰਘ ਚੀਮਾ, ਇਹ ਸਾਰੇ ਲੈਣ 'ਤੇ ਘਰ ਸਨ ਸਾਰਿਆਂ ਦੇ। ਹੋਰ ਹੁਣ ਮਹਾਂਪੁਰਸ਼ ਇਸ ਤਰ੍ਹਾਂ ਸੀ, ਕਹਿੰਦੇ ਉਹ ਦੀਵਾਨ ਕੀਰਤਨ ਐਸਾ ਸੀ ਕਿ ਸ਼ਰਾਬ ਛੱਡ ਕੇ ਲੋਕ ਤਾਂ ਬੜਾ ਕੁਛ ਛੱਡ, ਡਾਕੇ ਮਾਰਨੇ ਛੱਡ ਦਿੰਦੇ ਸੀ। ਉਹ ਆਉਣ ਲੱਗ ਪਿਆ, ਢੋਲਕੀ ਬੜੀ ਸੋਹਣੀ ਵਜਾਵੇ, ਬਸ 4-5 ਦੀਵਾਨ ਸੁਣੇ, ਆਉਂਦੇ ਉਹ ਆਪਾਂ ਗੁਰੂ ਘਰ ਵਿੱਚ ਜਾਂਦੇ ਹਾਂ, ਸ਼ਾਮ ਨੂੰ ਸ਼ਰਾਬ ਪੀਂਦੇ, ਬੜੀ ਮਾੜੀ ਗੱਲ ਹੈ, ਹੈਂ ਛੱਡੀਏ ਸ਼ਰਾਬ।
ਤੇ ਉੱਥੇ ਡਰਮ ਪਿਆ ਕਰਦੇ ਸੀ, ਬੋਤਲਾਂ ਬਾਤਲਾਂ ਦੀ ਕੋਈ ਗੱਲ ਨਹੀਂ। ਉਹ ਸਾਡੇ ਇੱਕ ਬਲਾਕਪੁਰ ਦੇ ਇੱਧਰ ਸਾਡੇ ਨੇੜੇ ਹੁੰਦਾ ਸੀ ਇੱਕ ਚੌਧਰੀ, ਉਹ ਇੱਕ ਸਰਦਾਰ ਕਰਨੈਲ ਸਿੰਘ ਨੂੰ ਪੁੱਛਦਾ ਹੈ, ਸਰਦਾਰ ਕਰਨੈਲ ਸਿੰਘ ਹਮੇ ਇੱਕ ਬਾਤ ਬਤਾਓ, ਤੁਹਾਰੇ ਸਰਦਾਰੋਂ ਮੈਂ ਖੁਸ਼ੀ ਮੈਂ ਸ਼ਰਾਬ ਬਾਂਟਤੇ ਹੈ ਕਿ ਗਮੀ ਬਾਂਟਤੇ ਹੈ? ਕਹਿੰਦੇ ਕਿਉਂ ਚੌਧਰੀ ਸਾਹਿਬ? ਕਹਿੰਦਾ ਵੀ ਹਿੰਦੀ ਜੀ ਕਹਿੰਦਾ ਵੀ ਮੈਂ ਬਿਨਾਂ ਸਰਦਾਰਾਂ ਦੇ ਵਿਆਹ ਹੁੰਦਾ ਤਾਂ ਸ਼ਰਾਬ ਚੱਲਦੀ, ਕੋਈ ਚੜ੍ਹਾਈ ਕਰ ਜੇ ਤਾਂ ਸ਼ਰਾਬ ਚੱਲਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਸਰਦਾਰਾਂ ਦੀ। ਉਹ ਕਹਿੰਦੇ ਜਿਵੇਂ ਤੁਹਾਡੇ 'ਚ ਹੁੱਕਾ ਚੱਲਦਾ, ਖੁਸ਼ੀ ਗਮੀ ਦੀ ਗੱਲ ਹੀ ਨਹੀਂ, ਇੱਥੇ ਤਾਂ ਬਸ ਸ਼ਰਾਬ ਪੀਣੀ ਗੱਲ ਖਤਮ, ਆਹ ਚੱਲਦਾ, ਆਹ ਹਾਲ ਸੀ ਉੱਥੇ। ਇਹ ਭੱਟੀ ਅਤੇ ਉਹ ਕਪੂਰ ਸਿੰਘ ਬਾਬਾ ਚੀਮਾ ਸਾਰੇ ਇਕੱਠੇ ਕਹਿੰਦੇ ਉਹ ਆਪਾਂ ਗੁਰੂ ਘਰ ਜਾਂਦੇ ਹਾਂ, ਛੱਡੀਏ। ਉਹ ਨਦੀ ਸੀ ਉਹਨਾਂ ਦੇ ਨਾਲ ਲੰਘਦੀ, ਉੱਥੇ ਉਹਨਾਂ ਨੇ ਡਰਮਾਂ 'ਚ ਪਾਈ ਸੀ, ਕਹਿੰਦੇ ਚਲੋ ਇਕੱਠੇ ਹੋ। ਉਹਨਾਂ ਨੇ ਪਹਿਲਾ ਡਰਮ ਰੋੜਿਆ, ਜਕਾਰੇ ਛੱਡੇ, ਉਹ ਦੈਂਤ ਮਾਰ ਲਿਆ, ਦੈਂਤ ਮਾਰ ਲਿਆ, ਰੌਲਾ ਪੈ ਗਿਆ, ਹੋਰ ਲੋਕ ਭੱਜੇ, ਪਤਾ ਨਹੀਂ ਕੀ ਮਾਰਿਆ। ਅਤੇ ਕਹਿੰਦੇ ਵੀ ਆ ਸ਼ਰਾਬ ਰੋੜੀ ਆ, ਡਰਮ ਰੋੜਿਆ ਦੈਂਤ, ਕਹਿੰਦੇ ਚਲੋ ਦੂਜੇ ਦੀ ਵੀ ਰੋੜੋ। ਇੱਕ ਪਾਸੇ ਹੀ ਚੱਲ ਪਏ, ਜਿੰਨੇ ਉਹ ਨਦੀ 'ਤੇ ਪਾਏ ਸੀ ਨਾ ਡਰਮ, ਸਾਰੇ ਸ਼ਰਾਬ ਛੱਡ ਕੇ ਪਿਆ ਰਹੇ, ਜੀਵਨ ਬਣ ਗਿਆ ਉਹਨਾਂ ਦਾ ਪਿਆਰ। ਬੇਨਤੀ ਮੈਂ ਕਰ ਰਿਹਾ ਸੀ, ਮਹਾਂਪੁਰਸ਼ਾਂ ਨੇ ਕਿਹਾ ਕਲਯੁੱਗ ਦੇ ਦੈਂਤ ਨਾਲ ਮੁਕਾਬਲਾ ਸਾਡਾ ਭਾਈ, ਕਿਸੇ ਮਨੁੱਖ ਨਾਲ, ਕਿਸੇ ਮਜ਼ਹਬ ਨਾਲ, ਆਓ ਸਾਰੇ ਇਕੱਠੇ ਹੋ। ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਸਾਰੇ ਝੋਲੀਆਂ ਭਰ ਕੇ ਲੈ ਜਾਂਦੇ, ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ, ਕਿਸੇ ਦੇਸ਼ ਦਾ, ਕਿਸੇ ਸੰਪਰਦਾ ਆਵੇ, ਹਰ ਇੱਕ 'ਤੇ ਬਖਸ਼ਿਸ਼ ਹੁੰਦੀ ਹੈ, ਹਰ ਕਿਸੇ ਦੀ ਝੋਲੀ ਭਰਦੀ ਹੈ, ਇੱਥੇ ਪਿਆਰ ਮਿਲਦਾ ਹੈ। ਏਕ ਪਿਤਾ ਏਕ ਸਕੇ ਹਮ ਬਾਰਗ ਤੂੰ ਮੇਰਾ ਗੁਰੂ ਹੈ। ਸੋ ਆਓ ਹੁਣ ਸਾਰੇ ਅਨੰਦ ਸਾਹਿਬ ਵਿੱਚ ਬੋਲਣ ਦੀ ਸਤਸੰਗ ਜੀ ਖੇਚਲ ਕਰੋ। ਸੋ ਮੈਂ ਬੇਨਤੀ ਕਰ ਰਿਹਾ ਸੀ, ਮਹਾਂਪੁਰਸ਼ਾਂ ਦਾ ਇੱਕ ਇੱਕ ਬਚਨ ਬੋਲ ਗੁਰਮਤਿ ਅਨੁਸਾਰ, ਅੱਜ ਆਤਮ ਮਾਰਗ ਦੀ ਲੋੜ ਹੈ, ਆਪ ਪੜ੍ਹੋ, ਦੂਸਰੇ ਨੂੰ ਪੜ੍ਹਾਇਆ ਕਰੋ ਭਾਈ, ਪਹਿਲਾਂ ਤਾਂ ਆਪ ਮੈਂਬਰ ਬਣੀ ਹੈ ਅਤੇ ਫਿਰ ਪੜ੍ਹੋ, ਪੜ੍ਹੋ ਜ਼ਰੂਰ ਸਤਸੰਗ, ਵੇਖੋ ਸਹੀ ਇੱਕ ਇੱਕ ਬਚਨ ਉਹਦੇ ਵਿੱਚ, ਹੋਰ ਧਰਮਾਂ ਦੇ ਮਜ਼ਹਬਾਂ ਦੇ ਸੰਪਰਦਾਵਾਂ ਦੇ ਪ੍ਰੇਮੀ ਦਾਸ ਨੂੰ ਮਿਲਦੇ ਰਹਿੰਦੇ ਹੈ, ਜਿਹੜੇ ਕਦੀ ਰਤਵਾੜਾ ਸਾਹਿਬ ਵੀ ਨਹੀਂ ਆਏ। ਕਹਿੰਦੇ ਆਤਮ ਮਾਰਗ ਦੇ ਵਿੱਚੋਂ ਸਾਨੂੰ ਨਾਮ ਦੀਆਂ ਜੁਗਤੀਆਂ, ਸਾਨੂੰ ਮਾਰਗ ਮਿਲ ਗਿਆ, ਇਹੋ ਜਿਹੇ ਬਚਨ ਕਹਿੰਦੇ ਪਿਆਰੇ। ਔਰ ਉਹ ਕਰਨੀ ਕਮਾਈ ਵਾਲੇ ਮਹਾਂਪੁਰ ਅਨੁਭਵ ਦੇ ਬਚਨ ਸਾਧ ਸੰਗਤ ਜੀ, ਸਾਡੀ ਸਭ ਦੀ ਡਿਊਟੀ, ਸਾਡਾ ਸਭ ਦਾ ਫਰਜ਼ ਬਣਦਾ। ਬਾਹਰਲੇ ਦੇਸ਼ਾਂ ਵਿੱਚ ਵੀ ਐਸੇ ਪ੍ਰੇਮੀ ਹਨ ਪਿਆਰੇ, ਉਹ ਮੈਂਬਰ ਬਣਾ ਰਹੇ ਨੇ, ਜਿੱਥੇ ਵੀ ਜਾਂਦੇ ਆ ਆਤਮ ਮਾਰਗ ਦੇ ਜਾਣਾ ਉਹਨਾਂ ਨੂੰ। ਇੱਥੇ ਵੀ ਹਨ ਬੀਬੀਆਂ ਵੀ, ਭਾਈ ਵੀ, ਅਤੇ ਆਪਾਂ ਨਾਲ ਸਭ ਦਾ ਫਰਜ਼ ਬਣਦਾ ਹੈ, ਆਪ ਜਪੋ ਅਵਰੈ ਨਾਮ ਵੀ ਪਾਓ, ਆਪਾਂ 'ਤੇ ਜੋੜਨਾ ਹੈ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰਿਓ। ਇਸ ਕਰਕੇ ਸਾਰੇ ਹੀ ਆਪਣੀ ਜ਼ਿੰਮੇਵਾਰੀ ਸਮਝੀਏ, ਗੁਰੂ ਘਰ ਵਿੱਚ ਕੋਈ ਪੁਜਾਰੀ ਕਲਾਸ ਨਹੀਂ, ਹਰ ਸਿੱਖ ਮਿਸ਼ਨਰੀ ਹੈ, ਹਰ ਸਿੱਖ ਬਾਈ ਭਾਈ ਦਾ ਫਰਜ਼ ਮੰਨਦਾ। ਮੇਰੇ ਧੰਨ ਗੁਰ ਅਮਰਦਾਸ ਮਾਨ ਜੇ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ 22 ਮੰਜੀਆਂ ਬਖਸ਼ੀਆਂ, ਬੀਬੀਆਂ ਨੂੰ 72 ਪੀੜ੍ਹੇ ਵੀ ਬਖਸ਼ੇ। ਬੀਬੀਆਂ ਦੀ ਵੀ ਸੇਵਾ ਘੱਟ ਨਹੀਂ, ਕੁਰਬਾਨੀ ਘੱਟ ਨਹੀਂ, ਪ੍ਰਚਾਰ ਵਿੱਚ ਕਿਸੇ ਪੱਖ ਤੋਂ ਘੱਟ ਨਹੀਂ। ਇਸ ਕਰਕੇ ਆਪਾਂ ਸਾਰੇ ਇੱਕ ਪਰਿਵਾਰ ਵਾਂਗ, ਇੱਕ ਸੰਗਤ ਰੂਪ ਵਿੱਚ ਪਿਆਰੇ ਹੋ, ਸਾਰੇ ਹੀ ਆਪ ਜੁੜਨਾ, ਦੂਸਰਿਆਂ ਨੂੰ ਜੋੜਨ ਵਾਸਤੇ ਪ੍ਰੇਰਨਾ ਦੇਣੀ ਹੈ। ਰਾਮ ਕਲੀ ਮਹੱਲਾ ਤੀਜਾ, ਅਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ ਤੇਰੀ ਮਨ ਦੀਆਂ ਸਜਣ
ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਅਰਦਾਸ ਜੀਓ ਪਿੰਡ ਸਾਹਿਬ
तुम मात पिता हम तुमरी कृपा मह कोई न जाने समग्री तुम रे आज्ञाकारी तुमरी गत मित नानक दास तुदे आगे आर नानक साहब तेरी वड्याई कोई वाहेगुरु वाहेगुरु वरणा जी सतनाम श्री वाहेगुरु अरदास ओंकार श्री वाहेगुरु जी की फतेह श्री भगवती जी सहाय वार श्री भगवती जी की पातशाही दसवीं ਕਿਰਤਮ ਗਾਤੇ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਰੰਗਤ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਈ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਦੀ ਆਈਐ ਜਿ ਡਿੱਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਐ ਕਰ ਨੋਣੀ ਦੇ ਆਵੈ ਤਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੁਰਨਾ ਜੀ ਵਾਹਿ ਆਪ ਜੀ ਦੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਸੁਣ ਕੇ ਅੰਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਵਾਈਆਂ ਦਾ ਧਿਆਨ ਧਰ ਕੇ ਬੁਰਨਾ ਜੀ ਵਾਹੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਕੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਵਾਏ ਮਾਈਆਂ ਬੀਬੀਆਂ ਨੇ ਜੇਲਾਂ ਦੇ ਵਿੱਚ ਸਵਾਸਮਣ ਪੀਸਣੇ ਪੀਸੇ ਖੰਨੀ ਖੰਨੀ ਟੁਕੜੇ ਤੇ ਗੁਜ਼ਾਰਾ ਕੀਤਾ ਬੱਚਿਆਂ ਦੇ ਟੋਟੇ ਕਰਵਾ ਕਰਕੇ ਗਲਾਂ ਦੇ ਵਿੱਚ ਹਾਰ ਪਵਾਏ ਧਰਮ ਨਹੀਂ ਹਾਰਿਆ ਅਸਹਿ ਤੇ ਅਕਹਿ ਕਸ਼ਟ ਸਾਰ ਦੇ ਪੰਥਲੀ ਕੁਰਬਾਨੀਆਂ ਦਿੱਤੀਆਂ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਿਆ ਮੁੱਖੋਂ ਸੀਨਾ ਵਿਚਾਰੇ ਤਿਨਾਂ ਮਾਈਆਂ ਬੀਬੀਆਂ ਬਚੰਗੀਆਂ ਸੋ ਸੰਤਾਂ ਮਹਾਂਪੁਰਖਾਂ ਦੀਆਂ ਪਵਿੱਤਰ ਕਵਾਈਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹੇ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹੇ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਾਂ ਰਚਿਆ ਰਿਆਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੁਲਣਾ ਜੀ ਵਾਹਿ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿ ਦਾਨ ਵੇਖ ਦਾਨ ਸਾ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਸਾਧ ਸੰਗਤ ਜੀ ਬੋਲਣਾ ਜੀ ਵਾਹੇ ਗੁਰਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਾਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀਓ ਹੇ ਨਵਾਣਿਆਂ ਦੀ ਮਾਨ ਤਾਣਿਆਂ ਦੀ ਤਾਨ ਉਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਆਪ ਜੀ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕੀਤਾ ਆਪ ਜੀ ਵੱਲੋਂ ਬਖਸ਼ੇ ਅਸਥਾਨਾਂ ਦੇ ਉੱਤੇ ਗੁਰਦੁਆਰਾ ਈਸ਼ਰ ਪ੍ਰਕਾਸ਼ ਤਵਾੜਾ ਸਾਹਿਬ ਵਿਖੇ ਐਤਵਾਰ ਦੇ ਸਮਾਗਮ ਮਨਾਉਣਾ ਕੀਤੇ ਗਏ ਆਪ ਜੀ ਦੀ ਹਜ਼ੂਰੀ ਦੇ ਵਿੱਚ ਕਥਾ ਕੀਰਤਨ ਵਿਗਿਆਨ ਹੋਏ ਹੋਈਆਂ ਭੁੱਲਾਂ ਕਿਵਾਂ ਕਰਨੀਆਂ ਦਿੱਤੇ ਗਏ ਉਪਦੇਸ਼ ਜ਼ਿੰਦਗੀ ਦੇ ਅੰਦਰ ਕਮਾਉਣ ਦਾ ਬਲ ਪਿਆਤਸ਼ਾਹ ਬਖਸ਼ਣਾ
ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਲੇਖੇ ਦੇ ਵਿੱਚ ਲਾਉਣੀਆਂ, ਤਿਲ ਫੁੱਲ ਪੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਸੰਗਤਾਂ ਵੱਲੋਂ ਕੀਤੀਆਂ ਸੇਵਾਵਾਂ ਘਾਲਣਾ ਤਾਂ ਪਾਉਣੀਆਂ, ਵਿਘਨਾਂ ਦੇ ਨਾਸ਼ ਵਜਰਵਾਣੀ ਦੇ ਪ੍ਰਤਾਪ ਬਖਸ਼ਣੇ, ਅੰਗ ਸਿੰਘ ਸਹਾਇਤਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਸੋ ਸੰਗਤਾਂ ਅਰਦਾਸ ਬੇਨਤੀ ਹੈ ਆਪਣੇ ਸੇਵਕਾਂ ਪਿਆਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ, ਪੂਰਨ ਦੇ ਰੋਗਤਾ ਦੀ ਬਖਸ਼ਿਸ਼ ਰੱਖਣੀ, ਤਾਂ ਜੋ ਸੰਗਤਾਂ ਨੂੰ ਇਸੇ ਤਰ੍ਹਾਂ ਆਪ ਜੀ ਦੇ ਚਰਨਾਂ ਨਾਲ ਜੋੜਦੇ ਰਹਿਣ। ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਜੋੜੀਆਂ ਹੋਈਆਂ ਹਨ। ਦੇਗਾਂ ਦੀ ਸੇਵਾ ਹੋਈ ਹੈ ਭਾਈ ਰੁਪਿੰਦਰ ਸਿੰਘ ਜੀ ਚਾਲ ਮਲਾਲਾ ਗਰੁੱਪ ਵੱਲੋਂ ਭਾਵਨਾ ਪੂਰੀ ਹੋਣ ਵਾਸਤੇ ਅਰਦਾਸ ਬੇਨਤੀ ਕਰਦੇ ਹਨ। ਬੇਨਤੀ ਹੈ ਕਿ ਇਸ ਦਾ ਨਿਪਟਾਰਾ ਜਲਦੀ ਹੋ ਜਾਵੇ, ਦੇਗ ਦੀ ਸੇਵਾ ਕਰਵਾ ਰਹੇ ਹਨ। ਕਾਕਾ ਪਰਵਜੋਤ ਸਿੰਘ ਦੇ ਜਨਮਦਿਨ ਦੀ ਖੁਸ਼ੀ, ਦੇਗ ਦੀ ਸੇਵਾ ਹੋ ਰਹੀ ਹੈ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਕਾਕਾ ਅਵਤਾਰ ਸਿੰਘ ਦੀ ਦੇਹ ਰੋਗਤਾ ਵਾਸਤੇ ਅਰਦਾਸ ਬੇਨਤੀ ਹੈ, ਸੀਰੀਅਸ ਹਨ, ਕਿਰਪਾ ਕਰਨੀ, ਬੱਚੇ ਨੂੰ ਦੇਹ ਰੋਗਤਾ ਦੀ ਵਸ਼ ਕਰਨੀ। ਭਾਈ ਅਸਵਿੰਦਰ ਸਿੰਘ ਜੀ ਵੱਲੋਂ ਤੰਦਰੁਸਤੀ ਲਈ ਅਰਦਾਸ ਬੇਨਤੀ ਹੈ। ਭਾਈ ਗੁਰਦਿਆਲ ਸਿੰਘ ਸਤਿਗੁਰੂ ਸਾਹਿਬ ਜੀਓ ਬੇਨਤੀ ਕਰਦੇ ਹਨ, ਚੜ੍ਹਦੀਆਂ ਕਲਾਂ ਬਖਸ਼ਣੀਆਂ, ਆਤਮਿਕ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਹੈ। ਦੁਆਬੇ ਦੀ ਸੰਗਤ ਵੱਲੋਂ ਸਮਾਗਮ ਦੀ ਚੜ੍ਹਦੀ ਕਲਾ ਲਈ ਬੇਨਤੀ ਹੈ। ਬੀਬੀ ਵੱਲੋਂ ਬੱਚੇ ਦੇ ਐਕਸੀਡੈਂਟ ਵਿੱਚੋਂ ਬਚਾਅ ਹੋਣ ਤੇ ਦੇਗ ਦੀ ਸੇਵਾ ਹੋ ਰਹੀ ਹੈ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਹੋਰ ਵੀ ਸੰਗਤਾਂ ਵੱਲੋਂ ਬੱਚਿਆਂ ਦੇ ਪਾਸ ਹੋਣ ਦੀਆਂ, ਗੁਰਸਿੱਖੀ ਜੀਵਨ ਦੇ ਰੋਤਾ ਦੀ ਮਨੋਕਾਮਨਾਵਾਂ ਪੂਰੀਆਂ ਹੋਣ ਵਾਸਤੇ ਅਨੇਕਾਂ ਤਰ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਜੋੜੀਆਂ ਹੋਈਆਂ ਹਨ। ਗੁਰਮਤਿ ਅਨੁਸਾਰ ਮਨੋਕਾਮਨਾਵਾਂ ਸੰਪੂਰਨ ਕਰਨੀਆਂ। ਬਖਸ਼ਿਆ ਦਾਤਾ ਵਿੱਚੋਂ ਪੰਚਮ ਕੜਾਵ ਸਾਦੀ ਦੇ ਸਜਕੇ ਹਾਜ਼ਰ ਹੋਈ ਹੈ, ਆਪ ਜੀ ਭੋਗ ਲਾਵੋ। ਭੋਗ ਲਗਿਆ ਸੀ ਪ੍ਰਸਾਦ ਸੂ ਸੰਗਤ ਵਰਤਾਉਣ ਦੀ ਆਗਿਆ ਬਖਸ਼ੋ। ਪਿਆਰੇ ਹੁਕਮਨਾਮੇ ਬਖਸ਼ ਕੇ ਸਭ ਸੰਗਤਾਂ ਨਿਹਾਲ ਕਰੋ, ਸਹੀ ਗੁਰੂ ਪਿਆਰੇ ਮੇਲੋ, ਜਿਨ੍ਹਾਂ ਨੂੰ ਮਿਲਣ ਤੇ ਆਪ ਹੀ ਦਾ ਹੀ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈਆ ਕਾਲ ਕੀ ਤਵੇ ਚਲਾਇਓ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਵੋ ਚਾਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਫਾਰ ਹੋਏ ਸਾਂ ਮਿਲਾਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਤਰੇ ਪਾਰ, ਜੋ ਸਰਦਾ ਕਰ ਸੇਵੰਦੇ ਗੁਰੂ ਪਾਰੀ ਉਤਾਰਨ ਹਾਰ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਹੋਵੈ ਸਿਫਤ ਖਸਾਮੰਦੀ, ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਐ, ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ,
ਸੋਰਠਾ ਮਹੱਲਾ ਪੰਜਵਾਂ ਜਿਤ ਪਾਰ ਬ੍ਰਹਮ ਚਿਤ ਆਇਆ ਸੋ ਘਰ ਦਈਐ ਵਸਾਇਆ ਸੁਖ ਸਾਗਰ ਗੁਰ ਪਾਇਆ ਤਾਂ ਸਹਿਸਾ ਸਗਲ ਮਿਟਾਇਆ ਜਿਤ ਪਾਰ ਬ੍ਰਹਮ ਚਿਤ ਆਇਆ ਸੋ ਘਰ ਦਈਐ ਵਸਾਇਆ ਸੁਖ ਸਾਗਰ ਗੁਰ ਪਾਇਆ ਤਾਂ ਸਹਿਸਾ ਸਗਲ ਮਿਟਾਇਆ ਹਰ ਕੇ ਨਾਮ ਕੀ ਵਡਿਆਈ ਆਠ ਪਹਿਰ ਗੁਣ ਗਾਈ ਗੁਰਪੂਰੇ ਤੇ ਪਾਈ ਰਹਾਉ ਪ੍ਰਭ ਕੀ ਅਕਥ ਕਹਾਣੀ ਜਨ ਬੋਲੈ ਅੰਮ੍ਰਿਤ ਬਾਣੀ ਨਾਨਕ ਦਾਸ ਵਖਾਣੀ ਗੁਰਪੂਰੇ ਤੇ ਜਾਣੀ ਪ੍ਰਭ ਕੀ ਅਕਥ ਕਹਾਣੀ ਜਨ ਬੋਲੈ ਅੰਮ੍ਰਿਤ ਬਾਣੀ ਨਾਨਕ ਦਾਸ ਵਖਾਣੀ ਗੁਰਪੂਰੇ ਤੇ ਜਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰ ਵਾਲੀ ਸਤਿਬਤ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਆਪ ਧੰਨਤਾ ਦੇ ਯੋਗ ਹੋ ਮਹਾਂਪੁਰਸ਼ਾਂ ਦਾ ਇੱਕ ਇੱਕ ਬਚਨ